PC24 RETV 'ਚ ਤੁਹਾਡਾ ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਹੋਸਟ ਪੌਲ ਚੀਮਾ। ਹੁਣ ਤੋਂ ਲੈ ਕੇ 9:30 ਵਜੇ ਤੱਕ ਸਾਡਾ ਤੁਹਾਡਾ ਸਾਥ ਰਹੂਗਾ। ਅਸੀਂ ਇਸ ਵਕਤ ਲਾਈਵ 'ਚ ਗਏ ਹਾਂ ਜੀ ਟਵਿੱਟਰ ਦੇ ਉੱਤੇ, YouTube ਦੇ ਉੱਤੇ, ਲਿੰਕਡਇਨ ਦੇ ਉੱਤੇ, ਫੇਸਬੁੱਕ ਦੇ ਉੱਤੇ ਅਤੇ ਟਿਕਟੌਕ ਦੇ ਉੱਤੇ। ਟਿਕਟੌਕ ਸਾਡਾ ਲਾਸਟ ਪਲੇਟਫਾਰਮ ਹੈ ਜਿਹੜਾ ਅਸੀਂ ਆਪਣੇ ਇਹ ਪਲੇਟਫਾਰਮ ਦੇ ਉੱਤੇ ਬ੍ਰੌਡਕਾਸਟਿੰਗ ਸਿਸਟਮ 'ਤੇ ਸੈੱਟ ਕੀਤਾ। ਅਸੀਂ ਇਹਨੂੰ ਅੱਗੇ ਜਾ ਕੇ ਹੋਰ ਵੀ ਵਧਾਉਣਾ ਚਾਹਾਂਗੇ। ਅੱਗੇ ਅਸੀਂ ਹੋਰ ਵੀ ਚੈਨਲ 'ਤੇ ਇਹਨੂੰ ਲੈ ਕੇ ਜਾਵਾਂਗੇ। ਜੇ ਤੁਹਾਡਾ ਕੋਈ ਮਨਪਸੰਦ ਚੈਨਲ ਹੈ ਜਿੱਥੇ ਤੁਸੀਂ ਸਾਨੂੰ ਦੇਖਣਾ ਚਾਹੋ ਤਾਂ ਸਾਨੂੰ ਉਹਦੇ ਬਾਰੇ ਜ਼ਰੂਰ ਦੱਸਿਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉੱਥੇ ਵੀ ਲਾਈਵ ਜਾਈਏ। ਅੱਜ ਦੇ ਪ੍ਰੋਗਰਾਮ ਸਾਡੇ ਨਾਲ ਜੁੜਨ ਜਾ ਰਹੇ ਆ ਸਾਡੇ ਗੈਸਟ, ਜਿਨ੍ਹਾਂ ਦਾ ਨਾਮ ਗੁਰਲੀਨ ਔਜਲਾ ਹੈ ਜੀ। 4ਵੇ ਇਮੀਗ੍ਰੇਸ਼ਨ ਤੋਂ ਇਹ ਕੰਮ ਕਰਦੇ ਆ, ਜਿਨ੍ਹਾਂ ਦੀ ਆਪਣੀ ਕੰਪਨੀ ਆ 4ਵੇ ਇਮੀਗ੍ਰੇਸ਼ਨ। ਬਹੁਤ ਵਧੀਆ ਕੰਮ ਕਰਦੇ ਜੀ। ਹਰ ਤਰ੍ਹਾਂ ਦੇ ਇਹ ਸਰਵਿਸ ਪ੍ਰੋਵਾਈਡ ਕਰਦੇ ਆ ਇਮੀਗ੍ਰੇਸ਼ਨ ਦੇ ਵਿੱਚ, ਭਾਵੇਂ ਸਟੂਡੈਂਟ ਹੋਏ, ਵਰਕ ਹੋਏ, ਸਪੋਜ਼ਲ ਹੋਏ, ਜੋ ਵੀ ਤੁਹਾਡੇ ਇਹਦੇ ਸਿਸਟਮ ਹੈਗੇ ਆ ਜੀ, ਉਹ ਸਾਰੇ ਇਹ ਉਹਨਾਂ ਦੇ ਵਿੱਚ ਇਹ ਕੰਮ ਕਰਦੇ ਆ। ਸੋ ਤੁਸੀਂ ਇਹਨਾਂ ਨੂੰ ਕਦੇ ਵੀ ਕਾਲ ਕਰਨੀ ਹੋਵੇ ਤਾਂ ਜੀ ਸਦਕੇ 639 998 1992 'ਤੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਸਾਡੇ ਨਾਲ ਇਹ ਜੁੜਦੇ ਨੇ ਜੀ ਹਰ ਥਰਸਡੇ ਨੂੰ, ਫਰਾਈਡੇ ਨੂੰ। ਅੱਜ ਫਰਾਈਡੇ ਆ। ਹਰ ਫਰਾਈਡੇ ਨੂੰ ਸਾਡੇ ਨਾਲ ਜੁੜਦੇ ਆ ਅਤੇ ਇਹਨਾਂ ਨਾਲ ਅਸੀਂ ਕੁਛ ਨਵੀਆਂ ਗੱਲਾਂ ਇਹਨਾਂ ਤੋਂ ਸਿੱਖਦੇ ਹਾਂ ਅਤੇ ਗੱਲ ਕਰਦੇ ਹਾਂ। ਇਸ ਤੋਂ ਪਹਿਲਾਂ ਕਿ ਅਸੀਂ ਪ੍ਰੋਗਰਾਮ ਨੂੰ ਅੱਗੇ ਲੈ ਕੇ ਜਾਈਏ, ਅਸੀਂ ਤੁਹਾਡੇ ਨਾਲ ਆਪਣੇ ਜਿਹੜੇ ਵੀ ਸਾਡੇ ਦਰਸ਼ਕ ਜੁੜਦੇ ਆ, ਜਿਨ੍ਹਾਂ ਦੇ ਅੱਜ ਜਨਮ ਦਿਨ ਮਨਾਏ ਜਾ ਰਹੇ ਆ, ਐਨੀਵਰਸਰੀਆਂ ਮਨਾਈਆਂ ਜਾ ਰਹੀਆਂ, ਜਿਨ੍ਹਾਂ ਦੇ ਘਰ ਨਵ ਜਨਮੇ ਬੱਚੇ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ, ਜਿਨ੍ਹਾਂ ਨੇ ਆਪਣੇ ਮਕਾਨ ਦੀ ਕਲੋਜ਼ਿੰਗ ਕਰ ਲਿੱਤੀ ਹੈ ਅਤੇ ਉੱਥੇ ਮੂਵ ਕਰ ਗਏ ਹੈ, ਅਤੇ ਜਿਨ੍ਹਾਂ ਨੇ ਆਪਣੀ ਆਮਦਨ ਨੂੰ ਸੁਰੱਖਿਅਤ ਕਰ ਲਿਆ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ। ਅਤੇ ਉਹਨਾਂ ਸਾਰਿਆਂ ਵਾਸਤੇ ਵੀ ਜਿਹੜੇ ਆਪਣੀ ਕਾਰ ਦੇ ਵਿੱਚ ਚਾਬੀ ਲਾਉਣ ਤੋਂ ਪਹਿਲਾਂ ਜਾਂ ਸਟਾਰਟ ਦਾ ਬਟਨ ਦੱਬਣ ਤੋਂ ਪਹਿਲਾਂ ਇਹ ਪੱਕਾ ਕਰ ਲੈਂਦੇ ਆ, ਯਕੀਨੀ ਬਣਾ ਲੈਂਦੇ ਕਿ ਉਹਨਾਂ ਦੀ ਜਿਹੜੀ ਗੱਡੀ ਹੈ ਬਿਲਕੁਲ ਸੇਫ ਆ ਅਤੇ ਟਾਇਰ ਟੂਰ ਸਾਰੇ ਟਾਈਟ ਹੋਏ ਆ, ਜਿਸ ਕਰਕੇ ਕਿ ਦੂਸਰਿਆਂ ਦੀ ਜ਼ਿੰਦਗੀ ਨੂੰ ਕੋਈ ਖਤਰਾ ਨਹੀਂ ਹੋਏਗਾ ਜਿਹੜੇ ਰੋਡ ਬਰਾਬਰ ਯੂਜ਼ ਕਰਦੇ ਆ, ਅਤੇ ਨਾ ਹੀ ਉਹਨਾਂ ਦੀ ਆਪਣੀ ਜ਼ਿੰਦਗੀ ਨੂੰ ਕੋਈ ਖਦਸ਼ਾ ਹੋਏਗਾ। ਇਸ ਕਰਕੇ ਅਸੀਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣੀ ਚਾਹਾਂਗੇ ਕਿ ਤੁਸੀਂ ਇੱਕ ਸੂਝਵਾਨ ਜੀਵਨ ਜੀ ਰਹੇ ਹੋ, ਅਤੇ ਜਿਹੜਾ ਕਿ ਹਰ ਕੋਈ ਜੇ ਜੀਣ ਲੱਗ ਜਾਵੇ ਤਾਂ this will be the safest place in the world. What do you say about it? ਸੋ ਅਸੀਂ ਕੱਲ੍ਹ ਕੁਛ ਗੱਲਾਂ ਕੀਤੀਆਂ ਸੀ ਸੈਪਰੇਟ ਫਰੋਮ ਦਿਸ ਬ੍ਰੌਡਕਾਸਟ। ਟਿਕਟੌਕ ਦੇ ਉੱਤੇ ਅਸੀਂ ਗੱਲ ਕੀਤੀ ਸੀ ਕਿ is it the right time to buy a property or will the house prices drop further? So as long as buying your property in today's market is concerned, if I say yes, you will say, oh, because realtor make a lot of money, they will always pitch selling or buying property. It's not like that. ਤੁਹਾਡੀ ਮਰਜ਼ੀ ਹੈ, ਤੁਸੀਂ ਆਪਣਾ ਫੈਸਲਾ ਆਪ ਲੈਣਾ। I am not going to make any recommendation to you. ਪਰ ਮੇਰੀ ਜੋ ਜੌਬ ਹੈਗੀ ਆ ਉਹ ਇਹ ਹੈਗੀ ਹੈ ਕਿ ਤੁਹਾਨੂੰ ਇੱਕ ਡੇਟਾ ਤੁਹਾਡੇ ਅੱਗੇ ਅਸੀਂ ਪੇਸ਼ ਕਰ ਦਈਏ ਵੀ ਆਹ ਡੇਟਾ ਸਾਨੂੰ ਇਹ ਕਹਿੰਦਾ, ਤੁਸੀਂ ਉਹਨੂੰ ਮੰਨਣਾ ਕਿ ਨਹੀਂ ਮੰਨਣਾ, ਦੈਟ ਇਜ਼ ਅਪ ਟੂ ਯੂ। ਅਸੀਂ ਸਿਰਫ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰਕੇ ਤੇ ਤੁਹਾਨੂੰ ਉੱਥੇ ਅਸੀਂ ਛੱਡ ਦੇਣਾ। ਉਸ ਤੋਂ ਬਾਅਦ ਤੁਸੀਂ ਉਹਨੂੰ ਮੰਨਣਾ ਨਹੀਂ ਮੰਨਣਾ, ਉਹ 'ਤੇ ਐਕਟ ਕਰਨਾ ਨਹੀਂ ਕਰਨਾ, ਦੈਟ ਇਜ਼ ਆਲ ਅਪ ਟੂ ਯੂ। ਮੈਂ ਇਹਨੂੰ ਗੱਲ ਨੂੰ ਬਾਰ-ਬਾਰ ਰਿਪੀਟ ਕਰੂੰਗਾ, 1000 ਵਾਰੀ ਰਿਪੀਟ ਕਰੂੰਗਾ, ਕਿਉਂਕਿ ਲੋਕ ਇਹ ਬਲੇਮ ਕਰਨ ਤੋਂ ਬਾਅਦ ਨਹੀਂ ਆਉਂਦੇ ਕਿ ਜੀ ਏਜੰਟਾਂ ਨੇ ਤਾਂ ਪੈਸੇ ਬਣਾਉਣੇ ਹੁੰਦੇ ਆ। ਇਸ ਕਰਕੇ ਇਹ ਹਰ ਇੱਕ ਚੀਜ਼ ਉਹ ਕਹਿਣਗੇ ਜਿਹਦੇ ਨਾਲ ਕਿ ਇਹਨਾਂ ਨੂੰ ਫਾਇਦਾ ਹੋ ਜਾਏ। ਨਥਿੰਗ ਲਾਈਕ ਦੈਟ। ਸਾਡੇ ਨਾਲ ਗੁਰਲੀਨ ਜੀ ਜੁੜ ਚੁੱਕੇ ਆ ਜੀ। ਅਸੀਂ ਉਹਨਾਂ ਦੇ ਨਾਲ ਹੁਣ ਰੂਬਰੂ ਹੋਣ ਜਾ ਰਹੇ ਹਾਂ। ਗੁਰਲੀਨ ਜੀ ਬਾਰੇ ਮੈਂ ਤੁਹਾਨੂੰ ਇੰਨਾ ਦੱਸਾਂਗਾ ਕਿ ਇੱਕ ਬਹੁਤ ਹੀ ਚੰਗੇ ਇਹ ਰਿਪਰੈਜ਼ੈਂਟੇਟਿਵ ਨੇ ਜੀ ਲੋਕਾਂ ਦੇ। ਜੇ ਤੁਸੀਂ ਆਪਣਾ ਇਹਨਾਂ ਨਾਲ ਕੋਈ ਬਿਜ਼ਨਸ, ਆਪਣੇ ਬਿਜ਼ਨਸ ਦੀ ਗੱਲ ਕਰਦਾ, ਇਮੀਗ੍ਰੇਸ਼ਨ ਦੀ ਗੱਲ ਕਰਨੀ ਚਾਹੋ ਅਤੇ ਇਹਨਾਂ ਨਾਲ ਕਰ ਸਕਦੇ ਹੋ। ਤੁਹਾਨੂੰ ਬਿਲਕੁਲ ਸਹੀ ਸਲਾਹ ਦੇਣਗੇ। ਇਸ ਤੋਂ ਪਹਿਲਾਂ ਕਿ ਅਸੀਂ ਗੁਰਲੀਨ ਜੀ ਨੂੰ ਸਟੇਜ 'ਤੇ ਲੈ ਕੇ ਆਈਏ, ਅਸੀਂ ਤੁਹਾਡੇ ਨਾਲ ਉਹਨਾਂ ਦਾ ਇੱਕ ਛੋਟਾ ਜਿਹਾ ਕਲਿੱਪ ਸਾਂਝਾ ਕਰਨਾ ਚਾਹਾਂਗੇ। ਉਮੀਦ ਹੈ ਕਿ ਇਹਦੀ ਆਡੀਓ ਤੁਹਾਨੂੰ ਪਸੰਦ ਆਏਗੀ। ਜੇ ਨਹੀਂ ਹੈ ਤਾਂ ਮੈਨੂੰ ਦੱਸ ਦਿਓ। ਗੁਰਲੀਨ ਜੀ ਇਸ ਤੋਂ ਪਹਿਲਾਂ ਕਿ ਜੁੜਨ
ਅਸੀਂ ਚਾਹਾਂਗੇ ਤੁਸੀਂ ਇਹਨਾਂ ਦਾ ਕਲਿੱਪ ਜ਼ਰੂਰ ਦੇਖੋ ਜੀ। Five 8894. From a vast experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647 465 8894 or reach me out at 639 998 1992. ਸੋ ਇਹ ਸੀ ਗੁਰਲੀਨ ਜੀ ਵੈਲਕਮ ਟੂ ਦਾ ਸਟੂਡੀਓ ਜੀ। Thank you so much, Mr. Paul Chimaji. Thank you so much, and thanks for sharing my clip. Thank you very much. That was very aptly done clip, and it highlighted key points that most of the people who are applying for anything immigration related, they are looking for. But unfortunately, there aren't many professionals who look at those things. People want to hear how they will be helped. Will they be professionally, taken care of? Their application will not have any issues. ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਮੇਰੇ ਇੱਕ ਬੜੇ ਚੰਗੇ ਦੋਸਤ ਆ ਜੀ, ਇੰਡੀਆ 'ਚ ਰਹਿੰਦੇ ਆ। ਹਰ ਸਾਲ ਉਹ ਇੱਥੇ ਹਫ਼ਤਾ 10 ਦਿਨ 15-16 ਜਾਣੇ ਇਕੱਠੇ, ਦੋ ਕੁ ਪਰਿਵਾਰ ਇਕੱਠੇ ਇੱਥੇ ਆ ਕੇ ਰਿਹਾ ਕਰਦੇ ਸੀਗੇ। ਫਿਰ ਉਹਨਾਂ ਨੇ ਇੱਥੇ ਮਕਾਨ ਲੈ ਲਿਆ ਕਿ ਯਾਰ ਸਾਡਾ ਹੋਟਲ ਦਾ ਖਰਚਾ ਬਚੂਗਾ। ਪੈਸੇ ਉਹਨਾਂ ਕੋਲ ਇੰਨੇ ਆ ਕਿ ਜੇ ਅੱਗ ਵੀ ਲਾ ਦੇਣ ਤਾਂ ਵੀ ਨਾ ਮੁੱਕਣ। ਤੇ ਉਹਨਾਂ ਨੇ ਇੱਥੇ ਮਕਾਨ ਖਰੀਦ ਲਿਆ ਬਰੈਂਪਟਨ ਦੇ ਵਿੱਚ ਕਿ ਅਸੀਂ ਆਵਾਂਗੇ ਤੇ ਰਵਾਂਗੇ। ਇੱਥੇ ਉਹਨਾਂ ਦਾ ਕੋਈ ਦੋਸਤ ਸੀਗਾ ਜਿਹੜਾ ਇਮੀਗ੍ਰੇਸ਼ਨ ਦਾ, ਉਹਨੇ ਨਵਾਂ ਕੰਮ ਸ਼ੁਰੂ ਕੀਤਾ ਸੀਗਾ ਜੀ, ਤੇ ਉਹਦੇ ਨਾਲ ਉਹਨਾਂ ਨੇ ਕੋਈ ਐਪਲੀਕੇਸ਼ਨ ਫਾਈਲ ਕਰ ਦਿੱਤੀ ਆਪਣੇ ਰੈਜ਼ੀਡੈਂਸੀ ਵਾਸਤੇ ਜੀ। ਤੇ ਉਹ ਰੈਜ਼ੀਡੈਂਸੀ ਵਾਸਤੇ ਸੀ, ਪਤਾ ਨਹੀਂ ਕੋਈ ਸੀਗਾ ਹਿਸਾਬ ਦਾ ਵਿਜ਼ਟਰ ਸੀਗਾ ਕਿ ਕੁਛ ਇੱਦਾਂ ਦੀ ਉਹਨਾਂ ਨੇ ਕੀਤੀ। ਤੇ ਉਹ ਕੀ ਹੋਇਆ ਕਿ ਉਹਨਾਂ ਨੇ ਇਸ ਮੈਂਸ਼ਨ ਕੀਤਾ ਕਿ ਉਹਨਾਂ ਨੇ ਇੱਥੇ ਕੰਪਨੀ ਬਾਏ ਕੀਤੀ ਆ, ਉਹਦਾ ਵੀ ਉਹਨਾਂ ਨੇ ਜ਼ਿਕਰ ਕਰ ਦਿੱਤਾ। ਕੋਈ ਮੀਡੀਆ ਮੋਗਲ ਨੇ ਜੀ, ਆਸਟ੍ਰੇਲੀਆ ਚਲੇ ਗਏ ਆ, ਬੜੀ ਵੱਡੀ ਉਹਨਾਂ ਦੀ ਕੰਪਨੀ ਆ, ਤੇ ਉੱਥੇ ਉਹਨਾਂ ਨੇ ਕਰ ਦਿੱਤਾ। ਤੇ ਜਦੋਂ ਉਹਦੀ ਵੀਜ਼ਾ ਅਪਲਾਈ ਕੀਤਾ, ਉਹਨਾਂ ਨੇ ਐਪਲੀਕੇਸ਼ਨ ਸਬਮਿਟ ਕੀਤੀ, ਰਿਫਿਊਜ਼ਲ ਹੋ ਗਿਆ। ਉਸ ਤੋਂ ਬਾਅਦ ਪਤਾ ਨਹੀਂ ਉਹਨਾਂ ਨੇ ਕੀ ਉਹਦੇ 'ਚ ਐਪਲੀਕੇਸ਼ਨ ਲਿਖਿਆ ਕਿ ਨਹੀਂ ਲਿਖਿਆ, ਗੁਰਲੀਨ ਜੀ, ਕੈਨੇਡਾ ਨੇ ਮੁੜ ਕੇ ਉਹਨਾਂ ਨੂੰ ਕੈਨੇਡਾ ਆਉਣ ਹੀ ਨਹੀਂ ਦਿੱਤਾ, ਵਿਜ਼ਟਰ ਤੇ ਵੀ ਨਹੀਂ ਆਉਣ ਦਿੱਤਾ। Okay, this could be the case of misrepresentation. ਹਾਰ ਕੇ ਉਹਨਾਂ ਨੇ ਕਹਿੰਦੇ ਸੀ ਮਕਾਨ ਸੈੱਲ ਕਰ ਦੇਣਾ, ਵੀ ਹੁਣ ਜਦ ਆਉਣਾ ਹੀ ਨਹੀਂ ਫਿਰ ਮਕਾਨ ਰੱਖਣਾ ਕੀ ਹੈ। ਅਸੀਂ ਐਮਪੀ ਕੋਲੋਂ ਲੈਟਰ ਲਿਖਾਏ ਇਮੀਗ੍ਰੇਸ਼ਨ ਵਾਲ ਨੂੰ, ਫਾਈਲ 'ਤੇ ਇਨਕੁਆਰੀ ਪਵਾਈ, ਲਾਇਰ ਨੇ ਲੈਟਰ ਲਿਖਿਆ ਕਿ ਵੀ ਇਹਨਾਂ ਦੀ ਪ੍ਰੋਪਰਟੀ ਆ, ਆਈ ਨੀਡ ਹਿਮ ਟੂ ਵੈਲੀਡੇਟ ਹਿਜ਼ ID, ਹਿਜ਼ ਸਿਗਨੇਚਰ। ਕੈਨੇਡਾ ਨੇ ਉਹਨਾਂ ਨੂੰ ਨਹੀਂ ਦਿੱਤਾ ਵੀਜ਼ਾ। ਉਹਨਾਂ ਦਾ ਅਕਾਊਂਟ ਵੀ ਖੁੱਲਿਆ, ਪੈਸੇ ਵੀ ਹੈਗੇ ਆ ਇੱਥੇ, ਤੇ ਹਾਰ ਕੇ ਸਾਨੂੰ ਬਫਲੋ ਜਾਣਾ ਪਿਆ ਜੀ, ਮੈਨੂੰ ਤਾਂ ਵਕੀਲ ਨੂੰ, ਟੂ ਗੈਟ ਦਾ ਡਾਕੂਮੈਂਟ ਸਾਈਨਡ। ਤੇ ਇਹ ਸਾਡੇ ਨਾਲ ਰੀਅਲ ਵਾਪਰਿਆ। ਤੇ ਹੁਣ ਤੁਸੀਂ ਦੇਖ ਲਓ ਕਿ ਇੱਕ ਛੋਟੀ ਜਿਹੀ ਗਲਤੀ ਕੋਈ ਕੀਤੀ ਹੋਣੀ ਹੈ, ਮੁੜ ਕੇ ਨਹੀਂ ਉਹਨਾਂ ਨੂੰ ਇੱਥੇ ਜ਼ਮੀਨ 'ਤੇ ਪੈਰ ਰੱਖਣ ਦਿੱਤਾ। ਸੋ ਐਜ਼ ਫਾਰ ਐਜ਼ ਆਈ ਨੋ ਯੂਰ ਐਕਸਪਰਟੀਜ਼, ਆਈ ਥਿੰਕ you have way more knowledge than an average realtor ਕਹਿਣ ਲੱਗਾ ਸੀਗਾ ਪਾਲ ਜੀ ਵਾਪਸ ਆਓ, than an average immigration consultant। ਤੇ ਥੋੜਾ ਜਿਹਾ ਦੁਬਾਰਾ ਟੱਚ ਬੇਸ ਕਰੋਗੇ ਆਪਣੇ ਤਜਰਬੇ ਉੱਤੇ ਇੱਕ ਵਾਰੀ ਜੀ? Sure. First of all, thank you so much, Mr. Paul Chimaji, for speaking so high of me. And regarding the expertise, yes, I would like to share key, because I have previously worked in a law firm. So while during my practice, this is what I've learned. When you start an application when you start from the refusal,
ਜਦੋਂ ਤੁਸੀਂ ਪ੍ਰੈਕਟਿਸ ਹੀ ਉੱਥੋਂ ਸ਼ੁਰੂ ਕਰਦੇ ਹੋ ਜਿੱਥੇ cases are like clients are being issued like enforceable orders such as departure, deputation, exclusion. When you deal with such cases, that's how you learn to connect the dots backwards as well. So ਗੱਲ ਇਸ ਤਰ੍ਹਾਂ ਹੈਗੀ ਹੈ ਕਿ ਜਦੋਂ ਵੀ ਤੁਸੀਂ ਕੋਈ ਐਪਲੀਕੇਸ਼ਨ ਨੂੰ ਪਰਸਿਊ ਕਰੋ ਮੇਕ ਸ਼ੋਰ ਕਿ ਤੁਸੀਂ ਆਪਣੇ ਕਲਾਇੰਟ ਨੂੰ ਇਹਦੇ ਕੌਨਸੀਕੁਐਂਸਿਸ ਦੀ ਅਵੇਅਰਨੈਸ ਪਹਿਲਾਂ ਦਿਓ for instance ਮੇਰੇ ਕੋਲ ਇੱਕ recently ਇੱਕ matter ਆਇਆ that client has actually retained us last week only and ਉਹ application ਦੇ ਵਿੱਚ basically you won't believe it was a simple application of spousal open work permit but the mistake the blunder is ki because husband and wife they were not on good terms but jad when the wife she pressed charges against the husband she was never aware about ki bhi immigration de na related key consequences ho sakde ne so what she did is like she called cops and because she was new to the country she didn't know ki hon there would be a restraining order enforceable and secondly ਜਿਹੜੀ ਉਹਨਾਂ ਨੂੰ ਜਿਹੜੀ court trial date ਉਹਨਾਂ ਨੂੰ ਮਿਲੀ ਹੈ that is scheduled for like next year 2024 and meantime because both husband and wife they wanted to get back to the basics she has already emailed Crown as well saying ki okay I really want to drop off the charges now the thing is ki ਜਿਹੜੀ ਉਹਨਾਂ ਦੀ consultant like the previous counsel she did not even look into the ਮੈਂ ਕੀ ਕਹਾਂ ਕਿ ਤੁਸੀਂ ਬਰੀਕੀ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਸਿਚੁਏਸ਼ਨ ਦੀ ਜਿਹੜੇ ਮੇਨ ਕੀ ਪੁਆਇੰਟਸ ਹੁੰਦੇ ਨੇ ਜੀ ਤੁਸੀਂ ਉਹਨਾਂ ਨੂੰ ਮਿਸ ਕਰ ਜਾਂਦੇ ਹੋ ਤੁਸੀਂ ਕਲਾਇੰਟ ਦਾ ਮੈਂ ਦੇਖਿਆ that's ਕਿਵੇਂ right. ਲੋਕੀ ਨਾ ਆਪਣੇ ਦਿਮਾਗ ਨਾਲ ਇਹ ਚੀਜ਼ਾਂ ਫਿਲ ਕਰ ਦਿੰਦੇ ਵੀ ਯਾਰ ਕਲਾਇੰਟ ਨੂੰ ਕਾਹਨੂੰ ਫੋਨ ਕਰਕੇ ਪੁੱਛਣਾ ਮੈਨੂੰ ਪਤਾ ਇਦਾਂ ਦੇ ਹੋਗੇ ਲਿਖ ਦਿੰਦੇ 4 ਅੱਖਰ well that's not even the case ਜਿੱਥੇ ਤੁਹਾਨੂੰ ਜਿਹੜੇ ਪੁਆਇੰਟ ਨੂੰ ਹੁਣ ਦੇਖੋ ਉਹਦੇ ਵਿੱਚ ਜਦੋਂ ਤੁਸੀਂ ਇੱਕ ਫਾਰਮ ਫਿਲ ਕਰਦੇ ਹੋ ਕੋਈ ਵੀ ਤੁਸੀਂ ਕੈਨੇਡੀਅਨ ਇਮੀਗ੍ਰੇਸ਼ਨ ਦਾ ਕੋਈ ਵੀ ਐਪਲੀਕੇਸ਼ਨ ਲੈ ਲਓ ਉਹਦੇ ਵਿੱਚ ਜੈਨਰਿਕ ਕੁਐਸਚਨਸ ਹੁੰਦੇ ਆ ਕਿ ਤੁਸੀਂ ਕਦੇ ਕਨਵਿਕਟਡ were you convicted of any offense or were you charged ਹੁਣ ਦੇਖੋ ਉੱਥੇ ਦੋ ਜੇ ਤੁਸੀਂ ਕਨਵਿਕਟਡ ਹੋ ਜਾਂ ਚਾਰਜਡ ਹੋ you are supposed to mention so she did the same thing ਪਰ ਉਹਦੀ explanation she did actually miss the explanation ਉੱਥੇ explanation ਦੇ ਵਿੱਚ you were supposed to tell ਕਿ okay he was charged but wife is willing to drop off the charges because technically you're telling Canadian government ਕਿ ਉਹ ਤਾਂ he's inadmissible ਕਿਉਂਕਿ ਉਹਦੇ ਅਗੇਂਸਟ ਤਾਂ ਕ੍ਰਿਮੀਨਲ ਚਾਰजेस ਨੇ ਸੋ ਦੇਖੋ ਉਹਦਾ ਕਰਕੇ this application you won't believe the status his status is valid until September 30th 2022 last year ਹੁਣ last year ਤੋਂ ਲਗਾ ਲਓ ਕਿੰਨੇ months ਤੋਂ he was waiting for the decision to be rendered ਹੁਣ ਜਦ decision render ਹੋਇਆ ਉਹ ਵੀ 10-15 ਦਿਨ ਕਾਉਂਸਲ ਨੇ ਨਹੀਂ ਦੱਸਿਆ ਕਿ ਜੀ decision render ਹੋਇਆ he kept asking ki be at least give me an overview or give me a feedback what has happened so ਉਹਨੂੰ refusal letter ਵੀ ਜਿਹੜੀ ਹੈ ਨਾ she actually whatsapped ਹੁਣ ਦੇਖੋ it is so unprofessional ਪਹਿਲੀ ਗੱਲ ਤਾਂ ਤੁਸੀਂ ਆਪਣੇ ਕਲਾਇੰਟ ਨੂੰ ਜਦੋਂ ਤੁਸੀਂ ਇਨਫੋਰਮ ਕਰਦੇ ਹੋ make sure ਕਿ ਤੁਸੀਂ ਉਹਨਾਂ ਨੂੰ give them ਕਿ what next could be done ਤੁਸੀਂ ਉਹਨਾਂ ਨੂੰ ਕੋਈ full proof ਕੁਝ ਅੱਗੇ ਦਾ ਦੱਸਿਆ ਹੀ ਨਹੀਂ and you won't believe ਅਗਰ he if the client is not able to get because technically this is the restoration period of 90 days but ਇਹਦੇ ਵਿੱਚ ਅਗਰ ਤੁਸੀਂ ਕੋਈ ਐਪਲੀਕੇਸ਼ਨ ਨਹੀਂ ਕੀਤੀ ਤੁਸੀਂ ਆਪਣਾ ਸਟੇਟਸ ਰਿਸਟੋਰ ਨਹੀਂ ਕਰਵਾਇਆ then there would be a enforceable action against you that means ਕੱਲ ਨੂੰ ਤੁਹਾਨੂੰ call in notice ਆਏਗਾ for sure if you're not in status ਕਿਉਂਕਿ once you're out of status it's not in the hands of IRCC anymore the matter would be with CBSA because you are on radar so imagine ਗੱਲ ਕਿੱਥੋਂ ਦੀ ਕਿੱਥੇ ਪਹੁੰਚ ਜਾਂਦੀ ਹੈ just with a minor error ਨਾਲ ਉਹਨਾਂ ਦੇ ਨਾਲ ਗੱਲ ਕਰਾਂਗੇ
ਤੇ ਫਿਲਹਾਲ ਅਸੀਂ ਗੱਲ ਇਹ ਕਰਦੇ ਸੀ ਕਿ ਇਮੀਗ੍ਰੇਸ਼ਨ ਦੇ ਉੱਤੇ ਉਹਨਾਂ ਦਾ ਸੌਰੀ ਜੀ ਤੁਹਾਡਾ ਕੋਈ ਡਿਸਕਨੈਕਟ ਹੋ ਗਿਆ ਜੀ ਕੁਝ ਦੇਰ ਲਈ ਵਿੱਚੋਂ। I believe it was the other way around. I can actually see myself on the screen, but I couldn't see you on the other end. Okay, sorry for that. Maybe No something problem. terribly went wrong. I don't know what it was. But anyway, so That's completely fine. ਉਹਨਾਂ ਨੇ ਮੁੜ ਕੇ ਕੈਨੇਡਾ 'ਚ ਪੈਰ ਨਹੀਂ ਰੱਖਣ ਦਿੱਤਾ ਤੇ ਜੀ ਉਹ ਮੈਨੂੰ ਕਹਿੰਦੇ ਯਾਰ ਇਹ ਬੰਦਾ ਨਾ ਇਹਦੀ ਵਾਈਫ ਰੀਐਲਟਰ ਸੀਗੀ ਤੇ ਉਹ ਫਿਰ ਜੀ ਉਹਨੂੰ ਕਹਿਣ ਲੱਗੇ ਤੁਹਾਡਾ ਪ੍ਰਾਪਰਟੀ ਸੈੱਲ ਕਰ ਦਿੰਦੇ ਆ ਕਹਿੰਦੇ ਤੇਰੇ ਨਾਲ ਨਹੀਂ ਕੰਮ ਕਰਨਾ he called me then I sold it. Sorry to interrupt, but I believe this is a clear-cut case of misrepresentation. ਕਿਤੇ ਨਾ ਕਿਤੇ ਹੋਇਆ ਇਹ ਹੈ ਕਿ ਜਿਹੜੀ ਇਨਫੋਰਮੇਸ਼ਨ ਪਹਿਲਾਂ ਤੁਸੀਂ ਵਿਜ਼ਿਟਰ ਵੀਜ਼ਾ ਫਾਰਮ ਦੇ ਵਿੱਚ ਦਿੱਤੀ ਹੋਣੀ ਹੈ ਜੀ ਉਹ ਮੈਚ ਨਹੀਂ ਕੀਤੀ ਹੋਣੀ with the new application, and that's why you were served with the 5 years of ban. This I usually believe so. happens this usually happens when ਤੁਸੀਂ ਜਿਵੇਂ ਹੁਣ ਕਾਫੀ ਐਪਲੀਕੇਸ਼ਨਸ ਮੇਰੇ ਕੋਲ ਵੀ ਇਦਾਂ ਦੀਆਂ ਆਉਂਦੀਆਂ ਨੇ ਜਿਵੇਂ ਇੰਡੀਆ ਵਿਜ਼ਟਰ ਵੀਜ਼ਾ ਲਗਾ ਲਿਆ ਹੁਣ ਸਮਟਾਈਮਸ client is willing to proceed with some work permit application ਜਾਂ ਕੋਈ ਜੀ ਹੋਰ application even with the extension too. ਉਹੀ ਚੀਜ਼ ਹੈ ਕਿ ਜਦੋਂ ਤੁਹਾਡੇ ਕੋਲ previous application ਦੇ ਬਾਰੇ ਕੁਝ ਪਤਾ ਹੀ ਨਹੀਂ ਹੋਏਗਾ and you try to file new application with the ਜੀ new information, it is a clear cut misrepresentation. ਇੱਕ time ਤੇ ਤੁਸੀਂ ਕਹਿ ਰਹੇ ਹੋ ਕਿ 2000 for instance I'm just quoting an example ਜੀ 2002 ਤੋਂ 2010 ਤੱਕ I was self employed. ਅੱਜ ਦੀ application ਜੋ ਤੁਸੀਂ ਕਹਿ ਰਹੇ ਹੋ 2002 ਤੋਂ 2010 ਤੱਕ I was a government teacher. So this ਜੀ is just an example to quote. That is a clear cut misrepresentation. ਤੁਸੀਂ ਆਪ ਸੋਚ ਕੇ ਦੇਖੋ it and ਉਹਦੇ immense consequences ਨੇ. First of all, you're banned, and ਦੇਖੋ ਕੱਲਾ ban 5 ਸਾਲ is not like ਵੀ ਇਹੀ ਕੱਲਾ ਇੱਕ this is the only aftermath. The aftermath is usually terrible because ਜਦੋਂ ਵੀ ਤੁਸੀਂ reapply ਕਰਨ ਦੀ try ਕਰੋਗੇ ਜੀ they will look into the previous record. Okay, they ਜੀ were served with misrepresentation. ਇਸ case ਦੇ ਵਿੱਚ if we try to file authorization to return to Canada, temporary resident permit, TRP ਦੀ application file ਕਰਨਾ ਇੱਕ ਚੀਜ਼ ਹੈ ਉਹਨੂੰ strong evidence ਦੇ ਨਾਲ supporting evidence ਦੇ ਨਾਲ support ਕਰਨਾ plus ਉਸ application ਦਾ positive result ਆਉਣਾ ਉਹ ਇਸ ਚੀਜ਼ ਤੇ ਬੇਸਡ ਆ ਕਿ ਸਾਡੇ ਕੋਲ ਜਿਹੜੀ ਸਪੋਰਟਿੰਗ ਇਨਫੋਰਮੇਸ਼ਨ ਆ ਉਹ ਕਿੰਨੀ ਸਟਰੋਂਗ ਹੈਗੀ ਹੈ ਕਿ ਸਾਡੇ ਕੋਲ ਉਸ ਚੀਜ਼ ਦੇ ਸਪੋਰਟਿੰਗ ਐਵੀਡੈਂਸ ਜਿਹੜੇ ਆ they are sufficient to prove the credibility. ਬਿਲਕੁਲ ਸਹੀ ਗੱਲ ਆ ਜਿਹੜੇ ਤੁਸੀਂ ਆਪਣੀ ਛੋਟੇ ਜਿਹੇ ਕਲਿੱਪ 'ਚ ਗੱਲਾਂ ਕੀਤੀਆਂ ਨੇ ਜੀ ਉਹ ਆਈ ਥਿੰਕ ਦੋਜ਼ ਆਰ ਦ ਥਿੰਗਸ ਪੀਪਲ ਆਰ ਲੁਕਿੰਗ ਫੋਰ ਕਿਉਂਕਿ ਤੁਸੀਂ ਜਦੋਂ ਇਹ ਲੋਕਾਂ ਨੂੰ ਦੱਸਦੇ ਹੋ ਕਿ ਜੀ ਅਸੀਂ ਤੁਹਾਡੀ ਐਪਲੀਕੇਸ਼ਨ ਪ੍ਰੋਫੈਸ਼ਨਲੀ ਸਬਮਿਟ ਕਰਦੇ ਹਾਂ ਤੇ ਅਸੀਂ ਉਹ ਜਿਹੜੀ ਆ ਉਸ ਐਪਲੀਕੇਸ਼ਨ ਨੂੰ ਸਬਮਿਟ ਹੀ ਨਹੀਂ ਕਰਦੇ ਵੀ ਫੋਲੋ ਥਰੂ ਵਿਦ ਯੂ ਕਿ ਕਿਹੜੀ ਸਟੇਜ 'ਤੇ ਕੀ ਕੰਮ ਹੋ ਰਿਹਾ ਯੂ ਟੈਲ them ਜੀ about them. ਜਿਹੜੀ ਤੁਸੀਂ ਜੀ ਤੀਸਰੀ ਗੱਲ ਕੀਤੀ ਹੈ ਕਿ ਯੂ ਗੋ above and beyond to make sure ਐਪਲੀਕੇਸ਼ਨ ਰਿਫਿਊਜ਼ਲ ਨਾ ਹੋਏ ਜਿਹੜੀ ਤੁਸੀਂ ਗੱਲ ਕੀਤੀ ਹੈ ਇੱਕ ਗੱਲਾਂ ਛੋਟੀਆਂ ਛੋਟੀਆਂ ਨੇ ਬਟ ਉਹਨਾਂ ਦਾ ਜਿਹੜਾ ਉਹਨਾਂ ਦੇ ਜਿਹੜੇ ਨਤੀਜੇ ਆ ਉਹ ਬੜੇ ਵੱਡੇ ਆ ਹੁਣ ਜਿਵੇਂ ਉਸ ਪਹਿਲੇ ਇਮੀਗ੍ਰੇਸ਼ਨ ਐਡਵਾਈਜ਼ਰ ਦੀ ਤੁਸੀਂ ਗੱਲ ਕਰਦੇ ਸੀਗੇ ਉਹਨਾਂ ਨੇ ਕਾਜ਼ ਰਿਜ਼ਲਟ ਤਾਂ ਲਿਖ ਦਿੱਤਾ ਪਰ ਐਕਸਪਲੇਨ ਨਹੀਂ ਕੀਤਾ ਜਦੋਂ ਤੱਕ ਤੁਸੀਂ ਐਕਸਪਲੇਨ ਨਹੀਂ ਕਰਦੇ ਤੇ ਉਹਨਾਂ ਨੇ ਉੱਥੇ ਕੁਐਸਚਨ ਮਾਰਕ ਲਗਾਉਣਾ ਹੀ ਲਗਾਉਣਾ ਲੱਗਣਾ ਹੀ ਲੱਗਣਾ ਐਂਡ ਦੇ ਆਰ ਨੋਟ ਗੋਇੰਗ ਟੂ ਆਸਕ ਯੂ ਫॉर ਐਕਸਪਲੇਨੇਸ਼ਨ ਕਿਉਂਕਿ ਤੁਸੀਂ ਪਹਿਲੀ ਸਟੇਜ ਤੇ ਉਹ ਐਕਸਪਲੇਨ ਕਰਨਾ ਹੀ ਮਿਸ ਕਰਕੇ ਇਟ ਇਜ਼ ਨਾਟ ਕਲਾਇੰਟਸ ਪ੍ਰੋਬਲਮ ਇਟ ਇਜ਼ ਯੂਰ ਪ੍ਰੋਬਲਮ ਐਜ਼ ਅ ਰਿਪਰੈਜ਼ੈਂਟੇਟਿਵ ਸੋ ਤੁਸੀਂ ਫਿਰ ਜਿਹੜੀ ਗੱਲ ਕੀਤੀ ਹੈ ਕਿ ਵੀ ਡੂ ਵਾਟ ਵੀ ਪ੍ਰੋਮਿਸ ਲੋਕੀ ਇੱਥੇ ਉਹ ਵੀ ਨਹੀਂ ਕਰਦੇ ਸੋ ਇਹ ਮੈਨੂੰ ਤੁਹਾਡੀਆਂ ਗੱਲਾਂ ਬੜੀਆਂ ਚੰਗੀਆਂ ਲੱਗੀਆਂ ਬਾਕੀ ਆਲੂ ਗੋਭੀ ਸਬਜ਼ੀ ਤਾਂ ਸਾਰੇ ਵੇਚੀ ਜਾਂਦੇ ਆ ਪਰ ਉਹ ਕਿੰਨੇ ਪੈਸ਼ਨ ਨਾਲ ਵੇਚਦੇ ਆ ਡਿਫਰੈਂਸ ਉੱਥੇ ਆ ਜਾਂਦਾ ਜੀ let me add another update. So agro pilot program is extended, and the good part is ਕਿ agro pilot ਦੇ ਵਿੱਚ extension ਦੇ ਨਾਲ ਜਿਹੜੀਆਂ work permit ਦੀਆਂ applications ਆ ਖੈਰ agro pilot ਮੈਂ ਥੋੜਾ ਜਿਹਾ explain ਕਰਨਾ ਚਾਹਾਂਗੀ ਐਗਰੋ ਪਾਇਲਟ ਕਿਹਾ ਜੀ ਤੁਸੀਂ agro pilot program ਐਗਰੋ ਲਾਈਕ ਐਗਰੀਕਲਚਰ agriculture ਉਹਦੇ ਵਿੱਚ meat cutters, butchers, ਸਾਰੀਆਂ ਜਿਹੜੀਆਂ semi skilled category, not even semi skilled, I would say ਕਿ ਜਿਹੜੀਆਂ low skill categories ਆ ਸਾਰੀਆਂ ਇਹਦੇ ਵਿੱਚ ਕਵਰ ਹੋ ਜਾਂਦੀਆਂ and the good part is you won't believe ਜਿਵੇਂ ਹੁਣ one of my colleague he's dealing with the agro pilot program ਜੀ ਇੰਡੀਆ ਤੋਂ ਜਦੋਂ ਵਰਕ ਪਰਮਿਟ ਦੀਆਂ ਐਪਲੀਕੇਸ਼ਨਸ ਕੀਤੀਆਂ ਜਾਂਦੀਆਂ ਆ ਐਗਰੋ ਪਾਇਲਟ ਪ੍ਰੋਗਰਾਮ we are the major providers like of agro pilot program ਹੁਣ agro pilot ਦੇ ਵਿੱਚ
ਮੀਟ ਕਟਰਸ ਹੋ ਗਏ, ਬੁਚਰਸ ਹੋ ਗਏ, ਹੋਰ ਵੀ ਕਾਫੀ ਟੀਅਰਸ ਹੈਗੀਆਂ ਨੇ, ਐਂਡ ਈਵਨ ਫਾਰਮ ਲੇਬਰ ਕੈਟੇਗਰੀਜ਼ ਨੇ, ਐਂਡ ਇਟ ਕਵਰਸ every occupation that's related to agriculture. ਉਹਦੀ ਐਕਸਟੈਂਸ਼ਨ ਜਿਹੜੀ ਆ ਪਾਇਲਟ ਪ੍ਰੋਗਰਾਮ ਦੀ, ਇਟਸ ਆਲਰੇਡੀ देयर, ਐਂਡ ਪਰਮਾਨੈਂਟ, ਕਿਉਂਕਿ ਇਹ ਫੈਡਰਲ ਦਾ ਪ੍ਰੋਗਰਾਮ ਆ, ਸੋ ਇਟ ਡਜ਼ ਹੈਲਪ ਯੂ ਵਿਦ ਪਰਮਾਨੈਂਟ ਰੈਜ਼ੀਡੈਂਸ ਇਵੈਂਚੁਅਲੀ। ਸੋ ਤੁਹਾਨੂੰ 1 ਸਾਲ ਦਾ ਐਕਸਪੀਰੀਅੰਸ ਗੇਨ ਕਰਨਾ ਪੈਂਦਾ ਹੈ ਇਸ ਕੈਟੇਗਰੀ ਦੇ ਅੰਡਰ ਜੀ, ਐਂਡ ਯੂਜੂਅਲੀ ਤੁਹਾਡਾ CLB 5 ਦੀ ਰਿਕੁਆਇਰਮੈਂਟ ਹੁੰਦੀ ਹੈ, and with this score and with 1 year of experience you can file your application for permanent residence under the federal program. ਕਿਆ ਬਾਤ ਹੈ। ਦੇਖੋ ਜੀ, ਵੈਨ ਯੂ ਸੈਡ ਬੁੱਚੜ, ਮੇਰੇ ਮੂੰਹ ਤੇ ਸਮਾਈਲ ਆ ਗਈ, ਕਿਉਂਕਿ ਅਸੀਂ ਕਈ ਵਾਰੀ ਨਾ ਦੋਸਤਾਂ ਨੂੰ ਛੇੜਨ ਵਾਸਤੇ ਤੂੰ ਬੁੱਚੜ ਜਿਹਾ ਲੱਗਦਾ, ਇੱਦਾਂ ਦੀਆਂ ਗੱਲਾਂ ਕਰਾਂਗੇ, ਕਿਉਂਕਿ ਉਹ ਇੰਡੀਆ ਦੇ ਜਿਹੜੇ ਬੁੱਚੜ ਦਿਮਾਗ 'ਚ ਹੈਗੇ ਆ, ਉਹ ਗੰਦਾ ਜਿਹਾ ਐਪਰਨ ਪਾਇਆ ਹੋਣਾ, ਤੇ ਉਹ ਕਿਉਂਕਿ ਸਾਰਾ ਸਟੇਨ ਹੁੰਦਾ ਮੂੰਹ ਤੇ, ਬੁੱਚੜ ਜਿਹਾ ਪਰਾਂ ਹੋ, ਇਹਨਾਂ ਦੀ ਗੱਲ ਨਹੀਂ ਕਰਦੀ। So two said 2 times and I had a smile on my face. ਜੀ That's true. So ਤੁਸੀਂ ਕਹਿ ਰਹੇ ਹੋ ਕਿ ਜਿਹੜੀ ਤੁਹਾਡੀ ਕੰਪਨੀ ਆ 4-way immigration, you are major provider of agro pilot program. No, sorry, we had confusion here. ਅੱਛਾ, ਮੈਂ just What I want to meant is clarify ki, that. So yeah. So what I meant is ki ਹੁਣ ਇਸ point ਦੇ ਉੱਤੇ ਜਿਵੇਂ from India and Pakistan there are so many applicants. So what I meant is ki South Asians are the major providers of the agro pilot program. ਜੀ ਸੋ ਸਾਡੇ ਵਰਕਫੋਰਸ ਜਿਹੜੀ ਹੈ ਐਗਰੋ ਪਾਇਲਟ ਪ੍ਰੋਗਰਾਮ ਲਈ ਜ਼ਿਆਦਾ ਅਪਲਾਈ ਕਰ ਰਹੇ, ਸੋ ਵੀ ਹੈਵ ਮੇਜਰ ਚੰਕ in the entire pie chart basically. That's right, correct, that is a correct terminology. ਨਹੀਂ ਜੀ, ਥੋੜਾ ਜਿਹਾ ਸਾਨੂੰ ਸਾਇੰਸ ਪੜ੍ਹੀਏ ਤਾਂ ਪਾਈ ਚਾਰਟ ਸਾਨੂੰ ਪਤਾ ਕਿੱਦਾਂ ਦੇ ਲੱਗਦੇ, ਪੀਜ਼ਾ ਟਾਈਪ ਲੱਗਦੇ, ਸਮਟਾਈਮ ਵੀ ਟੇਕ ਅ ਸਲਾਈਸ ਆਊਟ ਆਫ ਇਟ। ਸੋ ਐਗਰੋ ਪਾਇਲਟ ਪ੍ਰੋਗਰਾਮ ਜਿਹੜਾ ਹੈਗਾ, ਇਹਦੇ 'ਚ ਜਦੋਂ ਕੋਈ ਬੰਦਾ ਅਪਲਾਈ ਕਰਦਾ ਇੰਡੀਆ ਤੋਂ, ਉਹਨੂੰ ਉੱਥੇ ਵੀ ਕੋਈ ਐਕਸਪੀਰੀਅੰਸ ਚਾਹੀਦਾ ਕਿ ਬਸ ਆ ਜੇ ਤੇ ਇੱਥੇ ਐਗਰੋ ਪਾਇਲਟ ਦੇ ਵਿੱਚ 1 ਸਾਲ ਦਾ ਤਜਰਬਾ ਕਰੇ ਤੇ ਉਹਨੂੰ ਇੱਥੇ ਰੈਜ਼ੀਡੈਂਸੀ ਦੇ ਚਾਂਸਿਸ ਉਹਦੇ ਇਨਕਰੀਜ਼ ਹੋ ਜਾਂਦੇ, ਕਿਉਂਕਿ ਅਸੀਂ ਗਰੰਟੀ ਤਾਂ ਕਿਸੇ ਦੇ ਹੀ ਨਹੀਂ ਸਕਦੇ, ਕਈ ਅਗਲੇ ਦਾ ਆਪਣਾ ਬਿਹੇਵੀਅਰ ਵੀ ਹੈਗਾ, ਤੇ ਕਿੱਦਾਂ ਰਹਿੰਦੇ ਆਪਣੇ ਆਪ ਨਾਲ ਜਾਂ ਲੋਕਾਂ ਨਾਲ ਕਿੱਦਾਂ ਵਰਤਦੇ ਆ। ਸੋ ਬੇਸਿਕਲੀ ਇਜ਼ ਦਿਸ ਵਾਟ ਇਫ ਆਈ ਰਾਈਟਲੀ ਅੰਡਰਸਟੂਡ ਇਟ? ਹਾਂਜੀ, ਸੋ ਬੇਸਿਕਲੀ ਮੋਸਟਲੀ ਜਿਹੜੀਆਂ ਲੋ ਸਕਿੱਲ ਜੌਬਸ ਹੁੰਦੀਆਂ ਨੇ, ਉਹਨਾਂ ਦਾ ਰੈਲੇਵੈਂਟ ਐਕਸਪੀਰੀਅੰਸ ਕਈ ਵਾਰੀ ਇੰਨਾ ਜ਼ਿਆਦਾ ਨਾ ਵੀ ਹੋਵੇ, ਲੈਟਸ ਸੇ 4 to 5 months ਵੀ ਹੋਵੇ, ਦੈਟ ਵਿਲ ਸਰਵ ਦ ਪਰਪਸ ਐਜ਼ ਵੈਲ। ਯੂਜੂਅਲੀ ਹੁਣ ਜਿੱਦਾਂ ਮੀਟ ਕਟਰ ਕੈਟੇਗਰੀ ਹੋ ਗਈ, ਬੁਚਰ ਕੈਟੇਗਰੀ ਹੋ ਗਈ, and then farm labor category ਹੋਗੀ, yes, ਕਿਉਂਕਿ ਜਦੋਂ when you apply for LMIA based work permit, ਥੋੜਾ ਜਿਹਾ relevant experience from the past is required, but that means even few months would serve the purpose as well. And there is always a way to file the application where sometimes with no experience as well, it's very easy to gain the experience and to gain the LMIA based work permit. So audience, please reach out to us and we can provide you the ways to it. ਸੋ ਜਿਹੜੇ ਇਹ ਵਰਕਰ ਅਪਲਾਈ ਕਰਨਗੇ, ਡੂ ਦੇ ਹੈਵ ਟੂ ਹੈਵ ਸਮ ਕਾਈਂਡ ਆਫ ਮਿਨੀਮਮ ਐਜੂਕੇਸ਼ਨਲ ਸਟੈਂਡਰਡ? ਡੂ ਦੇ ਆਲਸੋ ਹੈਵ ਟੂ ਗੋ ਥਰੂ ਦ ਆਇਲਸ ਥਿੰਗਸ ਔਰ ਆਲ ਦੋਜ਼ ਥਿੰਗਸ? ਹੈ ਕੋਈ ਇਹਨਾਂ ਨੂੰ ਰਿਆਇਤ ਮਿਲਦੀ ਉਹਨਾਂ ਪ੍ਰੋਗਰਾਮਾਂ ਦੇ ਵਿੱਚ? ਜੀ, ਸੋ ਪੋਸਟ ਸੈਕੰਡਰੀ ਦੀ ਰਿਕੁਆਇਰਮੈਂਟ ਤਾਂ ਡੈਫੀਨੇਟਲੀ ਰਹਿੰਦੀ ਹੈ ਇਹਨਾਂ ਪ੍ਰੋਗਰਾਮਸ ਲਈ। ਸੈਕੰਡਰੀ ਸਕੂਲ ਇਜ਼ ਦ ਮਿਨੀਮਮ, ਐਂਡ ਸਪੈਸ਼ਲੀ ਵਿਦ ਜੀ ਵੀ ਇਹਨਾਂ ਨੂੰ ਚਾਹੀਦਾ, ਕਿਉਂਕਿ ਇਹਨਾਂ ਅਕੈਡਮਿਕ ਤਾਂ ਕਰਨੀ ਨਹੀਂ, ਇੱਥੇ ਆ ਕੇ ਕੰਮ ਹੀ ਕਰਨਾ। ਜੀ CLB 4 to 5 CLB 4-5, ਅੱਛਾ ਠੀਕ ਹੈ ਜੀ, ਬੜਾ ਵਧੀਆ ਪ੍ਰੋਗਰਾਮ ਹੈ ਜੀ। ਸੋ ਜਿਨ੍ਹਾਂ ਨੇ ਐਗਰੋ ਪਾਇਲਟ ਅੰਡਰ ਇਮੀਗ੍ਰੇਸ਼ਨ ਅਪਲਾਈ ਕਰਨੀ ਹੋਏ ਜ਼ਰੂਰ ਅਪਲਾਈ ਕਰਨ। ਸਾਡੀ ਵੀਡੀਓ ਇਹ ਟਿਕਟੋਕ 'ਤੇ ਮੌਜੂਦ ਹੈ, ਜਿਹੜੇ ਟਿਕਟੋਕਰ ਹੈਗੇ ਇਹਨੂੰ ਦੇਖ ਸਕਦੇ ਆ, ਤੇ ਹਿੰਦੁਸਤਾਨ ਦੇ ਵਿੱਚ ਕੋਈ ਐਪ ਹੈਗੀ ਆ, ਪਤਾ ਨਹੀਂ, ਅਸੀਂ ਉਸ 'ਤੇ ਵੀ ਅਕਾਊਂਟ ਬਣਾ ਕੇ ਧੱਕਣ ਦੀ ਕੋਸ਼ਿਸ਼ ਕਰਾਂਗੇ, ਉੱਤੇ ਵੀ ਜਾ ਸਕਿਆ। ਆਈ ਡੋਂਟ ਨੋ ਵਟ ਵੀ ਕਾਲ ਇਟ, ਪਰ ਉੱਥੇ ਮੋਜ MOJ ਕਰਕੇ, ਇਟਸ ਕਾਈਂਡ ਆਫ ਰੈਪਲੀਕਾ ਆਫ ਟਿਕਟੋਕ। ਓਕੇ, ਨਾਈਸ। ਤੁਸੀਂ ਇੰਡੀਆ ਦੇ ਜਿਹੜੇ ਲੋਕੀ ਨੇ ਜੀ, ਉਹਨਾਂ ਨੂੰ ਉੱਥੇ ਇੰਡੀਆ 'ਚ ਟਿਕਟੋਕ ਬੈਂਡ ਆ। ਇੰਡੀਆ ਓ ਯੈਸ, ਆਈ ਹਰਡ ਅਬਾਊਟ ਇਟ ਜੀ। ਮੌਜ ਚੱਲਦੀ ਹੈ ਇੰਡੀਆ ਤੇ। ਚਾਈਨਾ ਤੁਹਾਨੂੰ ਪਤਾ ਕੱਟੜ ਦੁਸ਼ਮਣ ਆ, ਸੋ ਮਤਲਬ ਨਹੀਂ ਪੈਦਾ ਹੁੰਦਾ ਕਿ ਉਹਨਾਂ ਨੂੰ ਸਪੋਰਟ ਕਰਦੇ ਨੇ, ਇਸ ਕਰਕੇ ਦੇ ਹੈਵ ਦਿਸ ਐਪ ਕਾਲਡ ਮੋਜ MOJ, ਐਗਜ਼ੈਕਟ ਸੇਮ ਪਲੇਟਫਾਰਮ ਹੈ ਜੀ, ਸੇਮ ਸੈਟਅਪ ਆ, ਓਨਲੀ ਡਿਊਰੇਸ਼ਨ ਹੈ, ਸਾਰਾ ਕੁਛ ਉੱਦਾਂ ਹੀ ਹੈ। ਸੋ ਇਹ ਮੌਜ ਉੱਤੇ ਵੀ ਅਸੀਂ ਇਹ ਵੀਡੀਓਜ਼ ਜਿਹੜੀ ਹੈ, ਮੇਰਾ ਅਕਾਊਂਟ ਹੈਗਾ ਪਰ ਕਦੇ ਯੂਜ਼ ਨਹੀਂ ਕੀਤਾ। ਕਿੰਨੇ ਕੁ ਤੁਸੀਂ ਸੋਸ਼ਲ ਅਕਾਊਂਟ ਯੂਜ਼ ਕਰ ਸਕਦੇ ਹੋ? ਪਰ ਜਿਹੜੀ ਤੁਸੀਂ ਗੱਲ ਕਰਦੇ ਹੋ, ਦੇਖੋ ਐਗਰੋ ਪਾਇਲਟ ਦਾ ਪ੍ਰੋਗਰਾਮ ਜਿਹੜਾ ਤੁਸੀਂ ਦੱਸਿਆ, ਆਈ ਹੈਵ ਨਾਟ ਹਰਡ ਇਟ ਫਰੋਮ ਐਨੀਵਨ। ਸੋ ਫॉर मी ਯੂ ਆਰ ਆਲਵੇਜ਼ ਦ ਵਨ ਹੂ ਬ੍ਰੇਕਸ ਅ ਨਿਊਜ਼।
ਸੋ ਬ੍ਰੇਕਿੰਗ ਨਿਊਜ਼ ਗੁਰਲੀਨ। जी at this point of time because देखो जो भी IRCC ਵੱਲੋਂ updates ਆਉਂਦੀਆਂ ਨੇ I make sure I share it with the audience ਕਿਉਂਕਿ ਜੀ you never know ਉਹਨਾਂ ਨੂੰ ਕਿ ਇਸ ਅਪਡੇਟ ਦਾ ਕੀ ਬੈਨੀਫਿਟ ਹੋ ਜਾਏ same goes for ਜਿੱਦਾਂ ਹੁਣ ਇਨਸਾਈਡ ਕੈਨੇਡਾ ਵਿਜ਼ਿਟਰ ਦੀ ਵੀ ਪਾਲਿਸੀ ਆ ਉਹ ਵੀ extended until 2025 so ਉਹਦੇ ਵਿੱਚ basically visitors they are eligible for their study permit applications they are eligible to get the inside Canada work permit as well. So, policies that I always suggest and highly recommend कि please take the advantage क्योंकि short term जड़े programs ने they come into effect and they are usually the policies are extended for a certain amount of time. So before it expires, make sure audience if you are interested, please apply for it. ਬਿਲਕੁਲ ਸਹੀ ਗੱਲ ਹੈ ਜੀ ਗੁਰਲੀਨ ਜੀ, ਜਿਵੇਂ ਤੁਹਾਡੇ ਨਾਲ ਗੱਲਾਂ ਕਰਦੇ ਆ ਤੁਸੀਂ ਇਹਨਾਂ ਨੂੰ ਰੀਚ ਆਊਟ ਕਰੋ, ਪੁੱਛੋ ਕਿ ਸਾਡੀ ਆਹ ਪ੍ਰੋਬਲਮ ਹੈ ਜੀ, ਆਉਣਾ ਚਾਹੁੰਦੇ ਆ, ਤੇ ਇਹਦੇ ਹਿਸਾਬ ਨਾਲ ਤਾਂ ਤੁਹਾਡੇ ਜਿਹੜੇ ਪਰਿਵਾਰ ਦੇ ਜੀ ਘੱਟ ਵੀ ਪੜ੍ਹੇ ਹੈਗੇ ਉਹ ਵੀ ਤੁਹਾਨੂੰ ਜੁਆਇਨ ਕਰ ਸਕਦੇ ਇਸ ਪ੍ਰੋਗਰਾਮ ਦੇ ਵਿੱਚ। ਤੇ ਇਹਦੀ ਜਿਹੜੀ ਐਪਲੀਕੇਸ਼ਨ ਬੈਕਲੌਗ ਹੈਗੀ ਹੈ ਜੀ ਕਿ ਮਤਲਬ ਇਹ ਪ੍ਰੋਗਰਾਮ ਬਿਲਕੁਲ ਹੁਣ ਨਵਾਂ ਹੀ ਸ਼ੁਰੂ ਕੀਤਾ ਸੋ ਦੇਰ ਵਿਲ ਬੀ ਰਸ਼ ਆਫ ਐਪਲੀਕੇਸ਼ਨ in all these categories now? Haji, there would be a rush of applications and let me add something to it as well. On Alberta Renewal Stream is a very efficient program. देखो उस वेले इस टाइम ਦੇ ਉੱਤੇ Alberta Renewal Stream ਦੇ ਵਿੱਚ ਵੀ ਜੇ ਕੋਈ entrepreneur category ਦੇ ਵਿੱਚ ਵੀ ਕੈਨੇਡਾ ਆਉਣਾ ਚਾਹੁੰਦਾ just with minimum 100,000 investment. ਜੀ they are eligible. All they need is $100,000 investment. Minimum 100,000 investment. I'm talking about entrepreneur category. Entrepreneur the requirement BC the 1 million the hai and Ontario itself ਦੇ ਵਿੱਚ ਜਿਹੜੀਆਂ ਕੈਟੇਗਰੀਜ਼ ਨੇ ਜਿੱਦਾਂ ਜੇ we talk about food franchisee retail ਉਹਦੇ ਵਿੱਚੋਂ ਤਾਂ entrepreneurs they are not able to get anything out of it. So 100,000 the minimum investment ਦੇ ਨਾਲ you can be a part of the entrepreneur category. ਤੁਹਾਨੂੰ ਜਿਹੜਾ the work permit will be issued right away and on top of it ਜਿਹੜੀ language the requirement are this is very minimal as well CLB5 same goes for a regular category as well. So Alberta renewal ਦੇ ਵਿੱਚ all you need being a worker as well you can apply for your permanent residence. All your employer has to provide you with is the endorsement, the positive endorsement from the community. On basis of it we will apply for your RNIP, we will apply for your renewal program nomination and next would be the permanent residence. And Paul ji, you won't believe jada Alberta renewal program hai it is a 9 months permanent residence pathway. Alberta da kya baat hai ji, just 9 months. Would you imagine? Just 9 months. This is so 9 months program towards your residency in Alberta. जी tier 1 2 and 3 ਦੀ ਜਿਹੜੀ ਰਿਕੁਆਇਰਮੈਂਟ ਆ ਲੈਂਗੁਏਜ ਦੀ ਉਹ ਹੈਗੀ CLB5 tier 4 and 5 ਦੀ ਜਿਹੜੀ ਰਿਕੁਆਇਰਮੈਂਟ ਆ ਉਹ ਹੈਗੀ CLB4. so imagine ਇੰਨੀਆਂ minimal language requirements ਦੇ ਨਾਲ you can right away land into Canada and that too as a permanent resident. ਕੀ ਬਾਤ ਹੈ ਜੀ, ਸਾਨੂੰ ਸਾਡੇ ਟਾਈਮ ਤੇ ਹੁੰਦਾ ਨਹੀਂ ਸੀ, ਸਾਨੂੰ ਤਾਂ ਇਹਨਾਂ ਨੇ ਇਹੋ ਜਿਹਾ ਕੋਹਲੂ ਦੇ ਨਾਲ ਜੋੜਿਆ ਕਿ ਚੱਕਰ ਹੀ ਕੱਟਦੇ ਰਹੇ ਤੇ 4 ਸਾਲ ਮੇਰੀ ਐਪਲੀਕੇਸ਼ਨ ਜਿਹੜੀ ਹੈ ਉਹ ਪਾਈਪਲਾਈਨ 'ਚ ਰਹੀ ਹੈ ਜੀ। I literally lost hopes to be in Canada. ਮੈਂ ਸੋਚਦਾ ਕਿ ਜੇ ਮੈਂ ਕੈਨੇਡਾ ਨਾ ਗਿਆ ਤਾਂ ਕੈਨੇਡਾ ਨੂੰ ਨੁਕਸਾਨ ਬੜਾ ਹੋ ਜਾਣਾ। It was a big loss to the country, to the economy as well. Luckily, they were lucky enough to have ਅਕਲਮੰਦੀ ਦਾ ਕੰਮ ਯਸ। ਮੈਨੂੰ ਜਿਸ ਬੰਦੇ ਨੇ ਹਵਾ ਦਿੱਤੀ ਕੈਨੇਡਾ ਲਈ I had no idea that I want to go to Canada. ਕਦੇ ਇੱਕ ਵਾਰੀ ਅਪਲਾਈ ਕੀਤਾ ਜੀ ਫਿਰ ਭੁੱਲ ਭੁਲਾ ਗਏ। ਮੇਰੇ ਕੋਲ ਉੱਥੇ ਇੱਕ ਕੰਪਿਊਟਰ ਸਿੱਖਣ ਆਉਂਦਾ ਸੀ ਬੰਦਾ, ਚੰਗੀ ਪੋਜੀਸ਼ਨ ਸੀਗਾ ਤੇ ਉਹ ਮੈਨੂੰ ਕਹਿਣ ਲੱਗਾ ਜੀ ਜਿੰਨਾ ਤੁਹਾਨੂੰ ਸਕਿੱਲ ਹੈ ਚੀਮਾ ਸਾਹਿਬ ਜੇ ਤੁਸੀਂ ਕੈਨੇਡਾ 'ਚ ਆਓਗੇ ਤਾਂ ਤੁਹਾਨੂੰ ਤਾਂ ਏਅਰਪੋਰਟ 'ਤੇ ਨਾ ਐਮਪਲੋਇਰ ਚੱਕਣ ਆ ਜਾਣਗੇ। ਮੈਨੂੰ ਨੇ ਇੰਨੀ ਹਵਾ ਦਿੱਤੀ ਕਿ ਮੈਂ ਅਪਲਾਈ ਕਰ ਦਿੱਤਾ PR ਵਾਸਤੇ। ਸਹੀ ਗੱਲ ਹੈ, ਰਾਈਟ ਸਟੋਰੀ ਹੈ। And I wasn't thinking about coming to Canada. Think about it. ਹੁਣ ਦੇਖੋ ਤੁਹਾਨੂੰ employers ਚੱਕਣ ਕੀ ਆਉਂਦੇ ਨੇ, ਹੁਣ ਤੁਹਾਡਾ ਟੱਚ ਬੇਸ ਇੰਨਾ ਜ਼ਿਆਦਾ ਬਣ ਚੁੱਕਾ ਆ ਕਿ ਹੁਣ you are an integral part of this economy. ਬਿਲਕੁਲ ਸਹੀ ਗੱਲ ਹੈ। ਤੇ ਮੈਂ ਇੱਥੇ
ਅਪਲਾਈ ਕਰ ਦਿੱਤਾ ਤੇ ਮੈਨੂੰ ਬਾਅਦ 'ਚ ਪਤਾ ਲੱਗਾ ਕਿ ਉਹ ਵਰਲਡ ਵਾਈਡ ਇਮੀਗ੍ਰੇਸ਼ਨ ਕੰਸਲਟੈਂਸੀ ਫਰਮ ਦਾ ਇੱਕ ਕਿਸਮ ਦਾ ਇਹ ਸੀਗਾ ਕਿ ਜਿਹੜੇ ਰੈਫਰ ਕਰਦੇ ਉਹ ਤਾਂ ਉਹਨਾਂ ਨੂੰ ਮੈਂ ਕਿਹਾ $600-700 ਪੇ ਕਰਦੇ ਸੀ ਉਹ, ਵੀ ਜੇ ਤੁਸੀਂ ਕੋਈ ਬੰਦਾ ਲੈ ਕੇ ਆਓਗੇ। ਉਹਨਾਂ ਨੇ ਜੀ ਮੈਨੂੰ ਭੱਠੀ 'ਚ ਸਿੱਟ ਦਿੱਤਾ ਤੇ ਉਸ ਤੋਂ ਤੁਸੀਂ ਬਾਅਦ ਸਾਡੇ ਕਰਮ 4 ਸਾਲ ਲੱਗ ਗਏ। ਤੇ ਜਦੋਂ ਮੈਂ 4 ਸਾਲ ਬਾਅਦ ਇੱਥੇ ਆਇਆ ਮੈਨੂੰ ਇਹ ਸੀਗਾ ਕਿ ਮੈਂ ਵਾਕਈ ਜੋ ਲੈਂਡ ਕਰਨਾ ਤੇ ਬਾਹਰ ਲਾਈਨ ਲੱਗੀ ਹੋਈ ਨਹੀਂ ਐਮਪਲੋਇਰ ਦੀ, ਐਮਪਲੋਇਰ ਦੀ ਲਾਈਨ ਤਾਂ ਕੀ ਲੱਗੀ ਹੋਈ, ਮੈਨੂੰ ਜਿਹਨੇ ਚੱਕਣ ਆਉਣਾ ਸੀ ਉਹ ਵੀ ਨਹੀਂ ਆਇਆ। ਉਹ ਵੀ ਕਿਧਰੇ ਓਵਰ ਸਪੀਡਿੰਗ ਕਰਕੇ ਰਾਜ ਪੁਲਿਸ ਨੇ ਰੋਕ ਲਿਆ। ਉਹਨੇ ਵਿਚਾਰ ਨੇ ਫਿਰ ਕਿਸੇ ਹੋਰ ਨੂੰ ਭੇਜਿਆ ਕਿ ਜਾ ਕੇ ਉਹਨਾਂ ਨੂੰ ਏਅਰਪੋਰਟ ਤੋਂ ਚੱਕ ਲਿਆ। ਇਹ ਮੇਰੀ ਰਾਮ ਕਹਾਣੀ ਹੈ ਜਦੋਂ ਮੈਂ ਇੱਥੇ ਕੈਨੇਡਾ 'ਚ ਆਇਆ। ਸੋ ਇਹ ਮੇਰਾ ਸਟਾਰਟ ਹੈ ਕੈਨੇਡਾ। ਸੋ ਇਟ ਵਾਜ਼ ਵੈਰੀ ਇਰੈਟਿਕ ਜੀ ਸੀਗਾ ਨਾ ਸਟਾਰਟ। ਉਹ ਗੱਲ ਹੋਈ ਮੇਰੇ ਨਾਲ। ਸੋ ਦੇਖ ਲਓ ਹੁਣ ਆਪਾਂ ਬੈਠੇ ਹਾਂ, ਨਹੀਂ ਮੈਂ ਤੁਹਾਨੂੰ ਕਿੱਥੇ ਮਿਲਣਾ ਸੀਗਾ। ਮੇਰੇ ਜਿਹੜਾ ਸੀਗਾ ਮਾਈਕ ਸੁਪਰਵਾਈਜ਼ਰ ਪਲਾਸਟਿਕ ਕੰਪਨੀ ਜਿੱਥੇ ਮੈਂ ਥੋੜ੍ਹੀ ਦੇਰ ਕੰਮ ਕੀਤਾ, ਮੈਨੂੰ ਕਹਿੰਦਾ ਵਾਈ ਡਿਡ ਯੂ ਕਮ ਟੂ ਕੈਨੇਡਾ? ਮੈਂ ਬਿਕਾਜ਼ ਆਈ couldn't see your bloody face in India, so I have to come see you here। ਮੇਰੀ ਉਹਦੇ ਨਾਲ ਇੱਟ ਕੁੱਤ ਦਾ ਵੈਰ ਰਿਹਾ ਜੀ, ਕਿਉਂਕਿ ਅਸੀਂ ਵੀ ਨਵੇਂ ਪੁਲਿਸ ਮਹਿਕਮੇ ਚੋਂ ਨਿਕਲ ਕੇ ਆਏ ਸੀਗੇ। ਅਸੀਂ ਵੀ ਕਿੱਥੇ ਕਿਤੇ ਤੋਂ ਸਹਿੰਦੇ ਸੀਗੇ ਕਿ ਸਾਨੂੰ ਕੋਈ ਬੰਦਾ ਉਂਗਲ ਖੜੀ ਕਰਕੇ ਗੱਲ ਕਰ ਜੇ। ਹੁਣ ਵੀ ਨਹੀਂ ਕਰਦੇ ਅਸੀਂ, ਰੱਬ ਦੀ ਬੜੀ ਮਿਹਰ ਆ, ਘਮੰਡ ਨਹੀਂਗਾ, ਪਰ ਇੱਕ ਮਾਣ ਹੈ ਆਪਣੇ ਆਪ ਤੇ ਫਖਰ ਹੈ ਕਿ ਅਸੀਂ ਸਟੈਂਡ ਅਲੋਨ ਹੈਗੇ ਹਾਂ। ਬਿਲਕੁਲ ਉਹਦੇ ਆਸ਼ੀਰਵਾਦ ਨਾਲ ਬਿਲਕੁਲ ਠੀਕ ਚੱਲ ਰਹੇ ਹਾਂ। ਇਹੀ ਦੁਆ ਕਰਦੇ ਕਿ ਸਾਰੇ ਬੰਦੇ ਜਿਹੜੇ ਆ ਸਟੈਂਡ ਅਲੋਨ ਰਹਿਣ। ਹੋਰ ਅਸੀਂ ਕੀ ਕਰ ਸਕਦੇ ਹਾਂ? ਸੋ ਆਪਣੇ ਆਪ ਤੇ ਨਿਰਭਰ ਰਹਿਣਾ ਬੜੀ ਵੱਡੀ ਗੱਲ ਆ। ਤੇ ਤੁਸੀਂ ਕੁਝ ਹੋਰ ਕਹਿਣਾ ਚਾਹੋਗੇ ਜੀ? ਸਾਡੇ ਨਾਲ ਸਟੇ ਕਰਨਾ ਚਾਹੋਗੇ, ਜਾਣਾ ਚਾਹੋਗੇ? ਕੀ ਤੁਹਾਡਾ ਪਲਾਨ ਹੈ ਅੱਗੇ? Definitely, Mr. Paul Chimaji, we have half an hour session most of the times. And for today, my message is, audience, please give us a call at 647-465-8894 or reach me out at 639-998-1992. We are just one call away, and I would like to bring it to your kind notice that we usually don't charge for the initial consultation to our international graduate clients. Thank you. ਸੌਰੀ, ਦੈਟਸ ਪ੍ਰੈਟੀ ਗ੍ਰੇਸ਼ੀਅਸ ਆਫ ਯੂ ਕਿ ਤੁਸੀਂ ਨਹੀਂ ਚਾਰਜ ਕਰਦੇ। ਬਹੁਤ ਸ਼ੁਕਰੀਆ ਤੁਹਾਡਾ। ਤੁਸੀਂ ਮੈਨੂੰ ਲੱਗਦਾ ਉਹ ਚਲੇ ਗਏ ਨੇ ਜੀ, ਪਰ ਉਹਨਾਂ ਨੇ ਜਿਵੇਂ ਦੱਸਿਆ ਕਿ ਇੰਟਰਨੈਸ਼ਨਲ ਸਟੂਡੈਂਟਸ ਤੋਂ ਉਹ ਚਾਰਜ ਨਹੀਂ ਕਰਦੇ। ਇਸ ਤੋਂ ਪਹਿਲਾਂ ਕਿ ਅਸੀਂ ਪ੍ਰੋਗਰਾਮ 'ਚ ਅੱਗੇ ਵਧੀਏ, ਅਸੀਂ ਉਹਨਾਂ ਦਾ ਕਲਿੱਪ ਜਿਹੜਾ ਇੱਕ ਵਾਰੀ ਤੁਹਾਡੇ ਅੱਗੇ ਫਿਰ ਪਲੇ ਕਰਨਾ ਚਾਹਾਂਗੇ। ਦੈਨ ਇਟ ਵਿਲ ਫੋਲੋ ਵਿਦ ਦਾ ਰੈਗੂਲਰ ਜਿਹੜੀ ਸਾਡੀ ਐਡ ਹੈਗੀ ਆ। ਕਿਰਪਾ ਕਰਕੇ ਤੁਸੀਂ ਉਹਨਾਂ ਦੇ ਨਾਲ ਰਾਬਤਾ ਕਰੋ, ਉਹਨਾਂ ਨੂੰ ਬਿਜ਼ਨਸ ਬਾਰੇ ਡਿਸਕਸ ਕਰੋ। ਬੜੀ ਚੰਗੀ ਤੁਹਾਡੀ ਰਿਪਰੈਜ਼ੈਂਟੇਸ਼ਨ ਕਰਨਗੇ ਤੇ ਕਾਲ ਕਰੋ ਇਹਨਾਂ ਨੂੰ, ਅੱਜ ਹੀ ਕਰੋ। ਇਹਨਾਂ ਦਾ ਫੋਨ ਨੰਬਰ ਤੁਹਾਡੇ ਸਾਹਮਣੇ। From a vast experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647-465-8894 or reach me out at 639-998-1992. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Are you the breadwinner for your family? Have you ever considered if something were to happen to you, what would happen to your wife, to your children, to your parents? If not, this is the time to call
Kamaljeet Bhola at 647-772-1481. She is an amazing insurance advisor working with Beyond Care Insurance Solutions in Brampton, Ontario. Find out what best you can do your family while you can. Do not put this thing off till tomorrow. This could be very, very critical for your family's future. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you thinking to sell your home and are concerned about depreciating values? Don't be. You are in safe hands with Paul Chima. Call me at 647-333-2273. I ensure safety of your home with electronic lock boxes. Nobody can enter your house without permission from our brokerage, and we provide full detail if needed at any point in time. Once again, Paul Chima, 647-333-2273. Better call Paul and get moving. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. DP-Jan is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. DP-Jan Professional Corporation. PC24RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24R TV ਦੇ ਵਿੱਚ ਤੁਸੀਂ ਹੁਣੇ ਸੁਣਿਆ ਗੁਰਲੀਨ ਜੀ ਨੇ ਦੱਸਿਆ ਕਿ ਐਗਰੋ ਪਾਇਲਟ ਪ੍ਰੋਗਰਾਮ ਦੇ ਤਹਿਤ ਬਹੁਤ ਸਾਰੇ ਲੋਕੀ ਇੱਥੇ ਆ ਸਕਦੇ ਆ। ਸਾਊਥ ਏਸ਼ੀਅਨ ਜਿਹੜੇ ਹੈਗੇ ਆ ਦੇ ਆਰ ਬਿਗੇਸਟ ਕੰਟਰੀਬਿਊਟਰ ਔਰ ਪ੍ਰੋਵਾਈਡਰ ਆਫ ਐਗਰੋ ਪਾਇਲਟ। ਅਲਬਰਟਾ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਿਰਫ 9 ਮਹੀਨੇ ਦਾ ਪਾਥਵੇ ਹੈਗਾ ਟੂ ਯੋਰ ਰੈਜ਼ੀਡੈਂਸੀ ਇਨ ਕੈਨੇਡਾ। With a disclaimer that nothing is guaranteed. It depends on so many factors. So the framework that the guests discuss here are just generic in nature. Things may be different for different individuals, but reach out to Gurleen Ojla at fourwayimmigrations.com. fourwimmigration.com. ਤੁਸੀਂ ਉਹਨਾਂ ਨੂੰ ਕਾਲ ਕਰ ਸਕਦੇ ਹੋ। ਬਾਕੀ ਬੈਂਕ ਆਫ ਕੈਨੇਡਾ ਨੇ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਜੀ, ਮੈਂ ਤੁਹਾਨੂੰ ਦੱਸਦੇ ਹਾਂ। ਉਹ ਹੈਗਾ ਜੀ ਡਿਜੀਟਲ ਕਰੰਸੀ ਦਾ, ਡਿਜੀਟਲ ਡਾਲਰ ਲਾਂਚ ਕਰਨ ਦਾ।
ਤੇ ਉਹਨਾਂ ਨੇ ਕੰਸਲਟੇਸ਼ਨ ਓਪਨ ਕਰ ਦਿੱਤੀ ਹੈ ਜੀ 8 ਤਰੀਕ ਤੋਂ। 8 ਤਰੀਕ ਤੋਂ ਇਹ ਜਿਹੜੀ ਪਬਲਿਕ ਕੰਸਲਟੇਸ਼ਨ ਹੈਗੀ ਹੈ 19 ਜੂਨ ਤੱਕ ਚੱਲਣੀ ਹੈ। ਸੋ Bank of Canada has opened a public consultation from May 8 all the way to June 19. So they are considering launch of a digital Canadian dollar. ਉਹ ਕਹਿੰਦੇ ਆ ਕਿ ਜਿਸ ਤਰ੍ਹਾਂ ਕੈਨੇਡੀਅਨ ਜਿਹੜੇ ਆ ਆਪਣੀ ਡੇਲੀ ਸ਼ਾਪਿੰਗ ਕਰਦੇ ਆ, ਨੈਸੈਸਿਟੀ ਸ਼ਾਪ ਕਰਦੇ ਆ, ਜਿਹੜੀ ਪਰਚੇਜ਼ ਇਵੋਲਵ ਹੋ ਰਹੀ ਹੈ ਰੈਪਿਡਲੀ, ਉਹ ਤਕਰੀਬਨ ਮੋਸਟਲੀ ਡਿਜੀਟਲ 'ਤੇ ਕੰਮ ਹੋ ਰਿਹਾ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਅਕਸਰ ਆਪਣੀ ਫੋਨ ਦੇ ਵਿੱਚ ਹੀ ਅਸੀਂ ਉਹ ਕਾਰਡ ਪਾਏ ਹੋਏ ਟੈਪ ਕਰਦੇ ਹਾਂ ਅਤੇ ਕੰਮ ਕਰਦੇ ਆ। ਸੋ ਉਹ ਐਕਸਪਲੋਰ ਕਰਦੇ ਆ ਕਿ ਕੈਨੇਡੀਅਨ ਦੀ ਜਿਹੜੀ ਨੈਸ਼ਨਲ ਕਰੰਸੀ ਹੈਗੀ ਆ ਉਹਨੂੰ ਡਿਜੀਟਲ ਕੀਤਾ ਜਾਏ ਕਿ ਨਾ ਕੀਤਾ ਜਾਏ, ਉਹਦੇ ਬੈਨੀਫਿਟ, ਉਹਦੇ ਪ੍ਰੋਜ਼ ਕੌਨਸ ਤੁਸੀਂ ਉਹਨਾਂ ਨਾਲ ਆਪਣੇ ਵਿਚਾਰ ਜਿਹੜੇ ਆ ਉਹ ਸਾਂਝੇ ਕਰ ਸਕਦੇ ਹੋ। ਤੁਸੀਂ ਉਹਨਾਂ ਨੂੰ ਆਪਣੇ ਜੋ ਵੀ ਉਹਨਾਂ ਕੰਸਲਟੈਂਸੀ ਲਿੰਕ ਹੈਗਾ ਅਸੀਂ ਦੇਖਦੇ ਹਾਂ, ਜੇ ਸਾਨੂੰ ਇੱਥੇ ਮਿਲਿਆ ਤਾਂ ਤੁਹਾਡੇ ਨਾਲ ਦੱਸ ਦਾਂਗੇ। ਉਹ ਕਹਿੰਦੇ ਆ ਐਜ਼ ਕੈਨੇਡਾ ਸੈਂਟਰਲ ਬੈਂਕ we want to make sure everyone can always take part in our country's economy. That means being ready for whatever the future holds. इस वक्त digital Canadian dollar is not needed and many decisions to issue one rest with the Parliament and the government of Canada. ਜਿਹੜਾ ਕੈਨੇਡੀਅਨ ਡਿਜੀਟਲ ਡਾਲਰ ਬੈਂਕ ਵੱਲੋਂ ਜਾਰੀ ਕੀਤਾ ਜਾਏਗਾ, ਇਹ ਕੈਨੇਡੀਅਨ ਦੀ ਜਿਹੜੀ ਜ਼ਰੂਰਤ ਨੇ ਉਹਨੂੰ ਮੱਦੇਨਜ਼ਰ ਰੱਖ ਕੇ ਹੀ ਡਿਜ਼ਾਈਨ ਕੀਤਾ ਜਾਏਗਾ। ਇਸੇ ਕਰਕੇ ਉਹਨਾਂ ਨੇ ਇੱਕ ਕੰਸਲਟੇਸ਼ਨ ਸ਼ੁਰੂ ਕੀਤੀ ਹੈ ਇਹ ਸਮਝਣ ਵਾਸਤੇ ਕਿ ਜਿਹੜੇ ਕੈਨੇਡੀਅਨਸ ਹੈਗੇ ਆ ਉਹਨਾਂ ਨੂੰ ਕਿਹੜੇ ਕਿਹੜੇ ਫੀਚਰਸ ਚਾਹੀਦੇ ਆ, ਉਹਨਾਂ ਦੀ ਸੋਚ ਕੀ ਹੈਗੀ ਆ, ਉਹ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਆ, ਤੁਹਾਡੀ ਗੱਲ ਸੁਣਨੀ ਚਾਹੁੰਦੇ ਆ। ਆਹ ਦੋ ਗੱਲਾਂ ਕਰੀ ਵਾਲੀ ਗੱਲ ਹੈ ਜੀ। ਤੇ ਬੈਂਕ ਓਪੀਨੀਅਨ ਮੰਗ ਰਿਹਾ ਹੈ ਡਿਜੀਟਲ ਡਾਲਰ ਦੇ ਨਾਲ ਰਿਲੇਟਿਡ ਕੁਝ ਗੱਲਾਂ ਬਾਰੇ, ਜਿਵੇਂ ਕਿ ਇਹ ਲੋਕ ਜਿਹੜੇ ਇਹਨੂੰ ਕਿੱਦਾਂ ਵਰਤਣਾ ਚਾਹਣਗੇ, ਕਿਹੜੇ ਸਿਕਿਉਰਿਟੀ ਫੀਚਰ ਇਹਦੇ 'ਚ ਜ਼ਰੂਰੀ ਹੋਣਗੇ। ਠੀਕ ਹੈ ਜੀ, ਫੀਚਰ ਜਿਹੜੇ ਜ਼ਰੂਰੀ ਹੋਣਗੇ ਉਹਦੇ ਬਾਰੇ ਵੀ ਉਹ ਗੱਲ ਕਰਦੇ ਆ। ਫਿਰ ਕਹਿੰਦੇ ਆ ਕਿ ਐਕਸੈਸਿਬਿਲਿਟੀ ਅਤੇ ਪ੍ਰਾਈਵੇਸੀ ਬਾਰੇ ਤੁਹਾਡੇ ਕੀ ਕੰਸਰਨ ਹੈਗੇ ਆ। ਹੁਣ ਅਸੀਂ ਦੇਖਦੇ ਹਾਂ ਕਿ ਬਿਟਕੋਇਨ ਜਿਹੜੀਆਂ ਨੇ ਉਹ ਸਾਰੀ ਡਿਜੀਟਲ ਕਰੰਸੀ ਹੀ ਹੈ। ਸੋ ਦੇ ਟਰੇਡ ਬਿਟਕੋਇਨਸ ਆਲ ਦਾ ਟਾਈਮ। ਸੋ ਮੈਨੂੰ ਲੱਗਦਾ ਕਿ ਜਦੋਂ ਤੱਕ ਸਾਰਾ ਸੰਸਾਰ ਇੱਕ ਪਲੇਟਫਾਰਮ 'ਤੇ ਨਹੀਂ ਇਕੱਠਾ ਹੋ ਜਾਂਦਾ, ਕੋਈ ਵੀ ਡਿਜੀਟਲ ਕਰੰਸੀ ਸਕਸੈਸਫੁਲ ਨਹੀਂ ਹੁੰਦੀ। ਹੁਣ ਹਰ ਥਾਂ ਦੇ ਉੱਤੇ ਤਾਂ ਬਿਟਕੋਇਨ ਐਕਸੈਪਟ ਨਹੀਂ ਹੁੰਦੀਆਂ। ਜੇ ਤੁਹਾਡੇ ਕੋਲ ਹੈਗੀਆਂ ਬਿਟਕੋਇਨਸ ਤਾਂ ਤੁਸੀਂ ਕਿੱਦਾਂ ਉਹ ਕਿਸੇ ਨਾਲ ਸ਼ੇਅਰ ਕਰੋਗੇ ਜਿਹੜਾ ਉਹਨੂੰ ਲੈਣ ਨੂੰ ਤਿਆਰ ਨਹੀਂ ਗਾ। ਅਤੇ ਹੁਣ ਡਿਜੀਟਲ ਕਰੰਸੀ ਜੇ ਇੱਥੇ ਹੈਗੀ ਆ ਤਾਂ ਹੋਰ ਦੇਸ਼ਾਂ ਨੂੰ ਕਿੱਦਾਂ ਐਡਜਸਟ ਕਰਨਾ ਪੈਣਾ, ਕਿਉਂਕਿ ਟਰੇਡ ਤੇ ਸਾਰਾ ਵਰਲਡ ਵਾਈਡ ਹੀ ਚੱਲ ਰਿਹਾ ਨਾ ਜੀ। ਸੋ ਉਹ ਵਰਲਡ ਵਾਈਡ ਟਰੇਡ ਦੇ ਨਾਲ ਹੀ ਸਾਰੀਆਂ ਗੱਲਾਂ ਜੁੜੀਆਂ ਹੋਈਆਂ। ਸੋ ਇਸ ਕਰਕੇ ਇਹ ਕਈ ਚੀਜ਼ਾਂ ਸਾਡੇ ਲਈ ਨਵੀਆਂ ਹੋਣੀਆਂ, ਕਈ ਚੀਜ਼ਾਂ ਨੂੰ ਅਸੀਂ ਅਪੋਜ਼ ਕਰਾਂਗੇ ਕਿ ਸਾਡੇ ਮਾਈਂਡਸੈਟ ਦੇ ਵਿੱਚ ਫਿੱਟ ਨਹੀਂ ਬੈਠਦੀਆਂ। ਸੋ 3 ਮੇਜਰ ਗੱਲਾਂ ਉਹ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਕਿੱਦਾਂ ਯੂਜ਼ ਕਰੋਗੇ, ਕਿਹੜੇ ਸਿਕਿਉਰਿਟੀ ਫੀਚਰ ਤੁਹਾਡੇ ਲਈ ਬੜੇ ਇੰਪੋਰਟੈਂਟ ਹੈਗੇ ਆ, ਅਤੇ ਇਹਨੂੰ ਐਕਸੈਸਿਬਿਲਿਟੀ ਅਤੇ ਪ੍ਰਾਈਵੇਸੀ ਲਈ ਤੁਹਾਡੇ ਕੀ ਕੰਸਰਨ ਹੈਗੇ ਆ। ਸੋ ਜੂਨ 19 ਤੱਕ ਤੁਹਾਡੇ ਕੋਲ ਵਕਤ ਹੈਗਾ, ਤੁਸੀਂ ਉਹਨਾਂ ਨੂੰ ਆਪਣੇ ਵਿਚਾਰ ਸਬਮਿਟ ਕਰ ਸਕਦੇ ਹੋ। ਸੋ ਕਿਹੜੀ ਤੁਹਾਡੇ ਲਈ ਚੀਜ਼ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਡਿਜੀਟਲ ਡਾਲਰ ਦੇ ਵਿੱਚ, ਤੁਸੀਂ ਇਹਨਾਂ ਨੂੰ ਇਸ ਸਰਵੇ ਰਾਹੀਂ ਉਹਨਾਂ ਨੂੰ ਦੱਸ ਸਕਦੇ ਹੋ। ਅਤੇ ਮੈਂ ਸਰਵੇ ਜਿਹੜਾ ਹੈਗਾ I will see if I can find a link and send it your way. ਜਿਹੜਾ ਬੈਂਕ ਹੈਗਾ ਉਹ ਬੈਂਕ ਨੋਟਸ ਪ੍ਰੋਵਾਈਡ ਕਰ ਰਿਹਾ ਪਿਛਲੇ 85 ਸਾਲਾਂ ਤੋਂ। ਕੈਸ਼ ਬੜੀ ਸੇਫ ਹੈ ਜੀ, ਐਕਸੈਸੀਬਲ ਆ, ਟਰਸਟਿਡ ਮੈਥਡ ਆਫ ਪੇਮੈਂਟ ਹੈਗੀ ਆ, ਕੋਈ ਵੀ ਬੰਦਾ ਯੂਜ਼ ਕਰ ਸਕਦਾ, ਇਨਕਲੂਡਿੰਗ ਪੀਪਲ ਹੂ ਡੋਂਟ ਹੈਵ ਏ ਬੈਂਕ ਅਕਾਊਂਟ। ਸਹੀ ਗੱਲ ਹੈ ਜੀ, ਤੁਹਾਡੇ ਕੋਲ ਪੈਸੇ ਹੈਗੇ, ਤੁਹਾਨੂੰ ਬੈਂਕ ਕੀ ਕਰਨਾ ਜਾ ਕੇ। ਪਰ ਹੁਣ ਇਹਦੇ ਨਾਲ ਜਿਹੜੀਆਂ ਜੇ ਤੁਸੀਂ ਕੈਸ਼ ਡਿਜੀਟਲ ਮਨੀ ਯੂਜ਼ ਕਰੋਗੇ ਤਾਂ ਮੇਰੀ ਐਜ਼ੰਪਸ਼ਨ ਇਹ ਹੈਗੀ ਹੈ ਕਿ ਉਹ ਟਰੇਸੇਬਲ ਵੀ ਹੋਏਗੀ। ਅਤੇ ਜੇ ਉਹ ਟਰੇਸੇਬਲ ਹੈਗੀ ਹੈ ਤਾਂ ਹੋ ਸਕਦਾ ਕਿ ਕਈ ਤਰ੍ਹਾਂ ਦੇ ਕ੍ਰਾਈਮ ਜਿਹੜੇ ਕਮਿਟ ਕੀਤੇ ਜਾਂਦੇ ਆ ਉਹ ਵੀ ਜਿਹੜੇ ਆ ਖਤਮ ਹੋ ਜਾਣ। ਤੁਸੀਂ ਕਹਿ ਸਕਦੇ ਹੋ ਜੀ ਮੈਂ ਆਪਣੇ ਲੈਂਡਲੋਡ ਨੂੰ ਕਿਰਾਇਆ ਪੇ ਕੀਤਾ, ਹੁਣ ਤਾਂ ਲੈਂਡਲੋਡ ਮੁੱਕਰ ਵੀ ਸਕਦਾ, ਜਾਂ ਟੈਨੈਂਟ ਝੂਠ ਬੋਲ ਸਕਦਾ ਜੀ ਮੈਂ ਤਾਂ ਹਰ ਮਹੀਨੇ ਕੈਸ਼ ਕਿਰਾਇਆ ਦਿੰਦਾ, ਮੈਨੂੰ ਤਾਂ ਰਸੀਦ ਦਿੰਦੇ ਨਹੀਂ ਗੇ। ਅਤੇ ਹੁਣ ਜੇ ਕਿਸੇ ਲੈਂਡਲੋਡ ਨੇ
ਇਹ ਕੇਸ ਕੀਤਾ ਹੋਇਆ ਜੀ ਮੈਨੂੰ 2 ਮਿੰਟ ਦਾ ਕਿਰਾਇਆ ਨਹੀਂ ਮਿਲਿਆ, ਪਰ ਪਿਛਲੇ ਸਾਰੇ ਸਾਲ 'ਚ ਉਹਨੂੰ ਕੋਈ ਤਕਲੀਫ ਨਹੀਂ, ਤੇ ਨਾ ਹੀ ਉਹ ਕੋਈ ਪ੍ਰੂਫ ਦੇ ਸਕਦਾ ਕਿ ਜੀ ਦੇਖੋ ਜੀ ਆਹ ਮੇਰੇ ਕੋਲ ਚੈੱਕ ਆਇਆ ਟੈਨੈਂਟ ਦਾ। ਤੇ ਜਿਹੜਾ ਬੋਰਡ ਹੈਗਾ, ਜਿਹੜਾ ਟ੍ਰਿਬਿਊਨਲ ਹੈਗਾ, ਉਹ ਡਿਸਾਈਡ ਕਰ ਸਕਦਾ ਵੀ ਤੂੰ ਤਾਂ ਹਮੇਸ਼ਾ ਕੈਸ਼ ਲੈਣਾ, ਹੁਣ ਤੇਰੀ ਜਿਹੜੀ ਇਹ ਗੰਦੀ ਭਾਵਨਾ ਹੈ, ਇਸ ਕਰਕੇ ਤੂੰ ਇਹਨੂੰ ਟੈਨੈਂਟ ਨੂੰ ਪਰੇਸ਼ਾਨ ਕਰਦਾ। ਸੋ ਹੁਣ ਤੇ ਉਹ ਗੱਲ ਹੋ ਜਾਂਦੀ ਹੈ, ਪਰ ਜਦੋਂ ਇਹ ਡਿਜੀਟਲ ਟ੍ਰਾਂਜੈਕਸ਼ਨ ਹੋਣੀ ਸ਼ੁਰੂ ਹੋ ਗਈ, ਉਹ ਜਿਹੜੇ ਸਾਰੇ ਚੱਕਰ ਹੈਗੇ ਆ ਕਿ ਕੋਈ ਵੀ ਬੰਦਾ ਦੂਸਰੇ ਨੂੰ ਇਹ ਨਹੀਂ ਕਹਿ ਸਕਦਾ ਮੈਂ ਤੈਨੂੰ ਪੈਸੇ ਦਿੱਤੇ ਨਹੀਂਗੇ। ਹੁਣ ਦੇਖਣ ਵਾਲੀ ਗੱਲ ਹੈ ਕਿ ਜਿਹੜੇ ਬੰਦੇ ਦਾ ਕੰਮ ਹੀ ਅੰਡਰ ਦਾ ਟੇਬਲ ਚੱਲਦਾ, ਉਹ ਇਹਨੂੰ ਕਿੱਦਾਂ ਸੰਭਾਲਣਗੇ। ਤੁਹਾਡੇ ਬਾਰੇ ਤੁਸੀਂ ਦੱਸੋ, ਤੁਹਾਡੇ ਮਨ 'ਚ ਕੀ ਖਿਆਲ ਆਉਂਦੇ ਆ ਡਿਜੀਟਲ ਕਰੰਸੀ ਨੂੰ ਲੈ ਕੇ? ਤੁਸੀਂ ਜੇ ਸਾਡੇ ਨਾਲ ਸਾਂਝਾ ਕਰਨਾ ਚਾਹੋ ਆਪਣਾ ਵਿਚਾਰ, ਸਾਨੂੰ 647 815 18 'ਤੇ ਕਾਲ ਕਰ ਸਕਦੇ ਹੋ। ਪ੍ਰੋਗਰਾਮ ਤੋਂ ਬਾਅਦ ਮੇਰੇ ਨਾਲ ਗੱਲਬਾਤ ਕਰਨ ਲਈ 647 424 0358 'ਤੇ ਕਾਲ ਕੀਤੀ ਜਾ ਸਕਦੀ ਹੈ। ਸੋ ਹੁਣ ਇਹ ਜਿਹੜਾ ਡਿਜੀਟਲ ਡਾਲਰ ਜੇ ਇਸ਼ੂ ਹੁੰਦਾ ਭਵਿੱਖ ਦੇ ਵਿੱਚ, ਜਿਹੜਾ ਬੈਂਕ ਆ ਕਹਿੰਦੇ ਠੀਕ ਹੈ ਜੀ, ਇਹ ਵਧੀਆ ਗੱਲ ਆ, ਬੈਂਕ ਕਹਿੰਦੇ ਫਿਰ ਵੀ ਜਿਹੜੇ ਬਿਲਸ ਹੈਗੇ ਆ ਉਹ ਪ੍ਰਿੰਟ ਕਰਦਾ ਰਹੇਗਾ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਚਾਹੀਦੇ ਆ, ਕਹਿੰਦੇ ਕੈਸ਼ ਕਿਤੇ ਨਹੀਂ ਜਾ ਸਕਦੇ, ਫਿਰ ਤਾਂ ਠੀਕ ਹੈ, ਫਿਰ ਤਾਂ ਕੰਮ ਸਾਰੇ ਚੱਲੀ ਜਾਣੇ। ਤੇ ਜੇ ਉਹਨਾਂ ਨੇ ਸਾਰੀ ਡਿਜੀਟਲ ਕਰ ਦਿੱਤੀ ਤੇ ਮੇਰੇ ਹਿਸਾਬ ਨਾਲ ਕਰਪਸ਼ਨ ਮੁੱਕ ਜਾਣੀ ਹੈ। ਤੇ ਗੱਲ ਇਹ ਵੀ ਹੈ ਜੇ ਸੋਚੀਏ ਕਿ ਜਿਹੜੇ ਪੋਲੀਟੀਸ਼ੀਅਨਾਂ ਦੇ ਕੋਲ ਲੱਖਾਂ ਹਜ਼ਾਰਾਂ ਡਾਲਰ ਜਾਂਦੇ ਆ, ਮੈਨੂੰ ਨਹੀਂ ਲੱਗਦਾ ਕਿ ਸਾਰੇ ਪ੍ਰੋਪਰ ਕੈਸ਼ ਵੀ ਜਾਂਦੀ ਹੈ, ਕੋਈ ਨਾ ਕੋਈ ਉੱਤੇ ਨੀਚੇ ਵੀ ਕੁਛ ਨਾ ਕੁਛ ਜ਼ਰੂਰ ਜਾਂਦਾ ਹੋਣਾ। ਸੋ ਇਹ ਜਿਹੜੀ ਰਿਪੋਰਟ ਹੈਗੀ ਆ, ਇਹ ਇਸ ਸਾਲ ਦੇ ਅੰਤ ਦੇ ਵਿੱਚ ਇਹ ਆ ਜਾਊਗੀ। ਕੈਨੇਡੀਅਨ ਡਾਲਰ ਜਿਹੜਾ ਓਫੀਸ਼ੀਅਲ ਹੋਊਗਾ, ਸੇਫ ਹੋਊਗਾ, ਸਟੇਬਲ ਡਿਜੀਟਲ ਕਰੰਸੀ ਹੋਏਗੀ। ਤੇ ਇਹਦੇ ਬਾਰੇ ਤੁਸੀਂ ਜਿਹੜਾ ਉਹਨਾਂ ਦੇ ਵੈਬਸਾਈਟ 'ਤੇ ਜਾ ਕੇ ਨਜ਼ਰ ਮਾਰ ਸਕਦੇ ਹੋ। ਉਹਨਾਂ ਦਾ ਇੱਕ ਲਿੰਕ ਦਿੱਤਾ ਹੋਇਆ ਜੀ ਕਿ ਆਪਣਾ ਸੈਂਟਰਲ ਬੈਂਕ ਡਿਜੀਟਲ ਕਰੰਸੀ, ਤੁਸੀਂ ਉਸ 'ਤੇ ਜਾ ਕੇ ਉੱਥੇ ਆਪਣਾ ਵਿਚਾਰ ਦੇ ਸਕਦੇ ਹੋ ਕਿ ਉਹ ਕਿੱਦਾਂ ਇਹਨੂੰ ਇਹ ਕਰਨਗੇ ਤੇ ਇਹ ਡਿਫਰੈਂਟ ਕਿੱਦਾਂ ਹੈਗਾ। ਉਹ ਕਹਿੰਦੇ ਜਿਹੜਾ ਡਿਜੀਟਲ ਕੈਨੇਡੀਅਨ ਡਾਲਰ ਹੈਗਾ ਇਹ ਇੱਕ ਕ੍ਰਿਪਟੋ ਕਰੰਸੀ ਨਹੀਂ ਹੋਏਗਾ, ਠੀਕ ਹੈ ਜੀ। ਇਹ ਪ੍ਰੋਪਰ ਬਿੱਲ ਹੋਏਗਾ। ਇਹ ਜਿਹੜੀ ਇਹ ਨਹੀਂਗਾ ਕਿ ਉੱਪਰ ਚਲਾ ਗਿਆ ਥੱਲੇ ਚਲਾ ਗਿਆ, ਇਹੋ ਜਿਹਾ ਕੰਮ ਨਹੀਂ ਹੋਣ ਲੱਗਾ। ਡਿਜੀਟਲ ਕੈਨੇਡੀਅਨ ਡਾਲਰ ਦੀ ਕੀਮਤ ਜਿਹੜੀ ਆ ਉਹ ਨਹੀਂ ਚੇਂਜ ਹੋਣੀ, ਜੋ ਹੈਗੀ ਆ ਸੋ ਰਹੂਗੀ, ਠੀਕ ਹੈ, ਕਿਉਂਕਿ ਇਹ ਸਿਰਫ ਇੱਕ ਡਿਫਰੈਂਟ ਫਾਰਮ ਦੀ ਐਬਿਲਿਟੀ ਟੂ ਪੇ ਹੈਗੀ ਆ। ਜੇ $10 ਦਾ ਡਿਜੀਟਲ ਕੈਨੇਡੀਅਨ ਡਾਲਰ ਹੈ, ਇਹ ਬੈਂਕ ਨੋਟ ਦੇ $10 ਦੇ ਬਰਾਬਰ ਹੀ ਰਹੇਗਾ, ਠੀਕ ਹੈ। ਮੈਨੂੰ ਲੱਗਦਾ ਕਿ ਚਲੋ ਇਹ ਲੋ ਕਾਸਟ ਹੋ ਜਾਊਗਾ ਤੇ ਸ਼ਾਇਦ ਕਿਤੇ ਨਾ ਕਿਤੇ ਇਹਦਾ ਫਾਇਦਾ ਹੋ ਜਾਏ, ਜਸਟ ਲਾਈਕ ਕੈਸ਼ ਹੈ ਜੀ। ਇਸ ਕਰਕੇ ਉਹ ਰਿਸਰਚ ਕਰ ਰਹੇ ਆ ਕਿ ਕਿੱਦਾਂ ਇਹਨੂੰ ਕੀਤਾ ਜਾਏ। ਦੂਸਰੀ ਗੱਲ ਜਿਹੜੀ ਮੈਂ ਸ਼ੁਰੂ 'ਚ ਕੀਤੀ ਸੀਗੀ, ਜਿਹੜੀ ਕਿ ਬੜੀ ਲੌਜੀਕਲ ਗੱਲ ਹੈ ਕਿ ਫਾਈਨੈਂਸ਼ੀਅਲ ਇਨਕਲੂਜਨ ਦੀ ਗੱਲ ਕਰਦੇ ਆ ਕਿ ਜਿਹੜਾ ਬੈਂਕ ਆਫ ਕੈਨੇਡਾ ਸਪਲਾਈਜ਼ bank notes to Canadians and makes sure people are confident in the Canadian dollar. Anyone can use cash, including people who don't have a bank account, a credit score, or official identification documents. However, people tend to use cash less often these days. Most payments are already digital, such as using debit or credit cards. If this trend continues, there may come a time when cash is not widely accepted in day-to-day transaction, which could exclude many Canadians from economy. Future ਦੇ ਵਿੱਚ ਜੋ ਹੋਏਗਾ ਉਹਦੇ ਵਾਸਤੇ ਤਿਆਰੀ ਹੋ ਰਹੀ ਹੈ। ਸੋ ਦੇ ਆਰ ਟਰਾਈਂਗ ਟੂ ਬੀ ਫਿਊਚਰ ਪ੍ਰੂਫ। ਸੋ ਬੜੀ ਵਧੀਆ ਗੱਲ ਹੈ ਜੀ। ਬਟ ਸਰਵੇ ਉਹਨਾਂ ਨੇ ਲਾਂਚ ਕੀਤਾ, ਤੁਸੀਂ ਇਸ ਕਰਕੇ ਉਹਨਾਂ ਨੇ ਜਿਹੜਾ ਹੈਗਾ ਟੇਕ ਦਾ ਸਰਵੇ ਉਹਨਾਂ ਨੇ ਸਾਈਟ ਲਗਾਇਆ, ਉਹਦਾ ਜਿਹੜਾ ਲਿੰਕ ਆ ਮੈਂ ਜੇ ਕਰ ਵੀ ਦਿੱਤਾ ਤੇ ਉਹਦਾ ਤੁਹਾਨੂੰ ਫਾਇਦਾ ਕੋਈ ਨਹੀਂ ਹੋਣਾ, ਕਿਉਂਕਿ ਇਟਸ ਏ ਪ੍ਰੈਟੀ ਲੌਂਗ ਲਿੰਕ। ਪਰ ਬੈਂਕ ਆਫ ਕੈਨੇਡਾ ਉੱਤੇ ਤੁਸੀਂ ਜਾਓਗੇ, ਡਿਜੀਟਲ ਕਰੰਸੀ ਦਾ ਫਸਟ ਪੇਜ ਓਪਨ ਕਰੋਗੇ ਤਾਂ ਤੁਹਾਨੂੰ ਉਹ ਲਿੰਕ ਦੇ ਉੱਤੇ ਆਟੋਮੈਟਿਕਲੀ ਲੈ ਜਾਏਗਾ। ਸੋ ਫੀਲ ਫਰੀ ਟੂ ਪੁਆਇੰਟ ਯੂਰ ਥਾਟਸ ਟੂ ਦੈਮ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਫੀਲ ਫਰੀ ਟੂ ਟੈਲ ਦੈਮ ਯੂਰ ਥਾਟਸ। RBC ਦੀ ਕੰਜ਼ਿਊਮਰ ਸਪੈਂਡਿੰਗ ਟਰੈਕਰ ਜਿਹੜੀ ਹੈਗੀ ਹੈ 11 ਤਰੀਕ ਨੂੰ, ਮਤਲਬ ਕਿ ਕੱਲ੍ਹ ਨੂੰ ਉਹਨਾਂ ਨੇ ਅਪਡੇਟ ਕੀਤੀ ਹੈ। ਤੇ ਕੈਨੇਡੀਅਨ ਜਿਹੜੇ ਹੈਗੇ ਆ ਉਹ ਕਹਿੰਦੇ ਆ ਜੀ ਪ੍ਰਾਇਓਰਟਾਈਜ਼ ਕਰ ਰਹੇ ਆ ਡਾਈਨਿੰਗ ਆਊਟ, ਟਰੈਵਲ ਐਂਡ ਨਿਊ ਕਲੋਥ ਅਹੈਡ ਆਫ ਸਮਰ 2023। ਕਰ ਲਓ ਕਿਉਂ ਨੂੰ ਪਾਡਾ। ਇਹ ਰਿਸੈਸ਼ਨ ਦੀ ਗੱਲ ਕਰਦੇ ਆ, ਲੋਕੀ ਕਹਿੰਦੇ ਆ ਕਿ ਇਸ ਰਿਸੈਸ਼ਨ ਦੀ ਗੱਲ ਹੀ ਨਹੀਂ ਸੁਣਨੀ। ਕਹਿੰਦੇ ਆ 4 ਲਗਾਤਾਰ ਸਲੋ ਮੰਥਸ ਗਏ ਆ। Canadian retail sales ex auto means excluding autos ticked slightly higher in April according to
देयर कार्ड होल्डर डेटा। ਸੋ ਉਹਦੇ ਕਾਰਡ ਹੋਲਡਰ ਡੇਟਾ ਦੇ ਹਿਸਾਬ ਨਾਲ ਉਹਨਾਂ ਨੇ ਕਿਹਾ ਕਿ ਜੀ ਕਿ ਜਿਹੜੇ ਕੈਨੇਡੀਅਨਸ ਹੈਗੇ ਆ ਉਹ ਡਾਈਨਿੰਗ ਆਊਟ ਨੂੰ, ਟਰੈਵਲ ਨੂੰ, ਨਵੇਂ ਕੱਪੜਿਆਂ ਨੂੰ ਤਰਜੀਹ ਦੇ ਰਹੇ ਆ, ਆਪਣੇ ਲਈ ਸਮਰ ਲਈ ਤਿਆਰੀ ਕਰ ਰਹੇ ਆ। 4 ਮਹੀਨਿਆਂ ਤੋਂ ਇਹ ਜਿਹੜੀ ਹੈ ਸਲੋ ਚੱਲ ਰਹੀ ਸੀ, ਹੁਣ ਥੋੜ੍ਹੀ ਪਿਕਅਪ ਹੋ ਰਹੀ ਹੈ। ਉਹ ਕਹਿੰਦੇ ਆ ਕਿ ਅਸੀਂ ਹਲੇ ਵੀ ਇਸ ਚੀਜ਼ ਨੂੰ ਜਿਹੜੀ ਰਿਟੇਲ ਸਪੈਂਡਿੰਗ ਹੈਗੀ ਆ ਉਹਨੂੰ ਫਲੈਟ ਹੀ ਗਿਣਾਂਗੇ ਕਿ ਨਹੀਂ ਵਧੀ ਨਹੀਂ ਘਟੀ, ਪਰ ਕਹਿੰਦੇ ਆ ਸਾਨੂੰ ਸਿਗਨਲ ਮਿਲ ਰਹੇ ਆ ਕਿ ਡਿਸਕ੍ਰਿਸ਼ਨਰੀ ਗੁੱਡ ਸਪੈਂਡਿੰਗ ਜਿਹੜੀ ਆ ਉਹ ਸੌਫਟਨ ਹੋ ਰਹੀ ਹੈ। ਡਿਸਕ੍ਰਿਸ਼ਨਰੀ ਗੁੱਡ ਸਪੈਂਡਿੰਗ ਜਿਹੜੀ ਹੈ ਕਿ ਮਰਜ਼ੀ ਨਾਲ ਕਿੱਥੇ ਖਰਚ ਕਰਨੇ ਆ ਉਹ ਥੋੜ੍ਹੀ ਚੇਂਜ ਹੋ ਰਹੀ ਆ। ਕੈਨੇਡੀਅਨਸ ਆਰ ਸਪੈਂਡਿੰਗ ਲੈਸ ਔਨ ਹੌਬੀਜ਼, ਗਿਫਟਸ ਐਂਡ ਕੰਪਿਊਟਰ ਸੌਫਟਵੇਅਰ। ਇਹਨੂੰ ਡਿਸਕ੍ਰਿਸ਼ਨਰੀ ਗੁੱਡਸ ਕਹਿੰਦੇ ਆ। ਹੌਬੀਜ਼ ਤੇ, ਗਿਫਟਸ ਤੇ, ਕੰਪਿਊਟਰ ਸੌਫਟਵੇਅਰ ਤੇ ਕਹਿੰਦੇ ਘੱਟ ਖਰਚ ਕਰ ਰਹੇ ਆ as they push ahead with spending on new clothes and dining out and travel। ਇਹ ਵੀ ਵੈਸੇ ਡਿਸਕ੍ਰਿਸ਼ਨਰੀ ਸਰਵਿਸ ਹੈਗੀਆਂ ਨੇ ਪਰ ਇਸ ਤੇ ਕਰ ਰਹੇ ਆ। ਸੋ ਗੁੱਡਸ ਨੂੰ ਛੱਡ ਕੇ ਸਰਵਿਸ ਤੇ ਜਾ ਰਹੇ ਆ। ਕਹਿੰਦੇ while Canadians may by prioritizing discretionary services at this moment। ਸੋ ਦੋ ਗੱਲਾਂ ਨੇ, ਡਿਸਕ੍ਰਿਸ਼ਨਰੀ ਸਰਵਿਸਿਜ਼, ਡਿਸਕ੍ਰਿਸ਼ਨਰੀ ਗੁੱਡਸ। ਸੋ ਕਹਿੰਦੇ ਆ ਜਿਹੜੀ ਡਿਸਕ੍ਰਿਸ਼ਨਰੀ ਸਰਵਿਸ ਤੇ ਜਾ ਰਹੇ ਆ ਅੱਜ ਕੱਲ੍ਹ ਕੈਨੇਡੀਅਨ, ਪਰ ਉੱਥੇ ਕਹਿੰਦੇ ਆ ਅਸੀਂ ਇਹ ਵੀ ਮਹਿਸੂਸ ਕਰ ਰਹੇ ਹਾਂ ਕਿ ਜਿਹੜੇ ਥੋੜ੍ਹੀ ਜਿਹੀ ਇਹਨਾਂ ਨੂੰ ਪਿੱਛੇ ਹਟਣਾ ਪੈਣਾ, ਕਿਉਂਕਿ ਜਿਹੜਾ ਡੈਟ ਹੈਗਾ, ਜਿਹੜਾ ਕਰਜ਼ ਦਾ ਲੋਡ ਹੈਗਾ ਉਹ ਲੋਕਾਂ ਨੂੰ ਤਕਲੀਫ ਦੇ ਹੁੰਦਾ ਜਾ ਰਿਹਾ। ਅੱਜ ਕੱਲ੍ਹ ਕਹਿੰਦੇ ਆ ਔਸਤਨ ਜਿਹੜੇ ਕੈਨੇਡੀਅਨ ਹੈਗੇ ਆ they are spending nearly 15% of their take home pay on servicing debt। wages ਜਿਹੜੇ ਆ ਉਹ they are lagging inflation and real purchasing power is eroding। ਸੋ ਬਿਲਕੁਲ ਸਹੀ ਗੱਲ ਆ ਜੀ। ਅੱਜ ਮੈਂ ਸਵੇਰੇ ਗਿਆ ਸੀ ਗਰੋਸਰੀ ਸਟੋਰ ਦੇ ਵਿੱਚ ਤੇ ਉੱਥੇ ਵੀ ਲੋਕੀ ਇਹੀ ਗੱਲਾਂ ਕਰਦੇ ਸੀ ਕਿ ਭਾਈ ਸਾਡੇ ਕੋਲ ਹੁਣ ਪੈਸੇ ਦੀ ਵੈਲਿਊ ਨਹੀਂ ਦਿਖ ਰਹੀ ਸਾਨੂੰ, ਕਿਉਂਕਿ ਜੋ ਚੀਜ਼ ਪਹਿਲਾਂ $2 ਚ ਆਉਂਦੀ ਸੀ ਅੱਜ ਉਹ $20 ਤੇ ਚਲੀ ਗਈ। ਐਂਡ ਦਿਸ ਇਜ਼ ਸੋ ਟਰੂ। ਯੂ ਲੁੱਕ ਅਰਾਊਂਡ ਯੂ ਵਿਲ ਫਾਈਂਡ what I'm saying is very much true। ਹੋਮ ਰਿਲੇਟਿਡ ਸਪੈਂਡਿੰਗ ਜਿਹੜੀ ਹੈ April ਦੇ ਵਿੱਚ ਕਹਿੰਦੇ ਆ ਵਧੀ ਆ, ਵਾਪਸ ਆਈ ਹੈ, ਕਿਉਂਕਿ ਘਰਾਂ ਦੀ ਮਾਰਕੀਟ ਜਿਹੜੀ ਹੈ ਗਰਮ ਹੁੰਦੀ ਜਾ ਰਹੀ ਹੈ। ਇਹਦੇ ਨਾਲ ਜਿਹੜੀ ਹੈ ਪ੍ਰਾਈਸ ਜਿਹੜੇ ਆ ਉਹ ਜ਼ਿਆਦਾ ਹਾਈ ਟ੍ਰੈਂਡ ਕਰ ਰਹੇ ਆ। ਨੋਟੇਬਲੀ ਇਨ ਟੋਰਾਂਟੋ, ਵੈਂਕੂਵਰ ਐਂਡ ਕੈਲਗਰੀ ਦੇ ਵਿੱਚ ਇਹ ਜਿਹੜੀ ਆ RBC ਕੰਜ਼ਿਊਮਰ ਸਪੈਂਡਿੰਗ ਰਿਪੋਰਟ ਸੀਗੀ। CMHC ਦੇ ਹਵਾਲੇ ਨਾਲ ਜੇ ਅਸੀਂ ਗੱਲ ਕਰੀਏ ਤੇ ਉਹਨਾਂ ਨੇ ਕੋਈ ਸਰਵੇ ਕੀਤਾ। ਸਰਵੇ ਦੇ ਵਿੱਚ ਉਹਨਾਂ ਨੇ ਇਹ ਦੱਸਿਆ ਕਿ ਜਿਹੜੇ ਲੋਕਾਂ ਨੂੰ ਬ੍ਰੋਕਰਸ ਕੋਲੋਂ ਪ੍ਰੋਪਰ ਫੋਲੋਅਪ ਮਿਲਦਾ ਉਹ ਜ਼ਿਆਦਾ ਕੰਫਰਟੇਬਲ ਫੀਲ ਕਰਦੇ ਆ। ਜੇ ਅਸੀਂ ਹੋਮ ਬਾਇੰਗ ਪ੍ਰੋਸੈਸ ਦੀ ਗੱਲ ਕਰੀਏ ਤੇ ਉਹਨਾਂ ਨੇ ਕਿਹਾ ਕਿ ਜਿਹੜੇ 27% ਹੋਮ ਬਾਇਰ ਹੈਗੇ ਆ ਉਹਨਾਂ ਨੂੰ ਫਾਈਨੈਂਸ਼ੀਅਲ ਗਿਫਟ ਮਿਲੀ ਹੈ ਤਾਂ ਕਿ ਉਹ ਆਪਣੀ ਡਾਊਨ ਪੇਮੈਂਟ ਵਿੱਚ ਥੋੜ੍ਹੇ ਜਿਹੇ ਈਜ਼ੀ ਹੋ ਜਾਣ। 18 ਤੋਂ 24 ਸਾਲ ਦੇ ਜਿਹੜੇ ਹੋਮ ਬਾਇਰਸ ਹੈਗੇ ਆ ਉਹਨਾਂ ਦੇ ਵਿੱਚ ਇਹ ਪਰਸੈਂਟੇਜ ਜਿਹੜੀ ਗਿਫਟ ਦੀ ਹੈਗੀ ਹੈ ਇਹ 27% ਤੋਂ ਇਨਕਰੀਜ਼ ਹੋ ਕੇ 43%, ਤਕਰੀਬਨ ਹਾਫ ਹੋ ਗਈ ਹੈ ਜੀ। ਉਹ ਹੋਈ ਹੈ ਜਿਹੜੇ ਇਹਨਾਂ ਨੂੰ ਗਿਫਟ ਮਿਲਦੀ। ਕਿੱਥੋਂ ਮਿਲਦੀ ਆ? ਮਮ ਐਂਡ ਡੈਡਸ ਕੈਸ਼ ਬੈਂਕਸ। ਸੋ 27% ਹੋਮ ਬਾਇਰ ਇਨ ਜਨਰਲ ਉਹਨਾਂ ਨੂੰ ਗਿਫਟ ਮਿਲ ਰਹੀ ਹੈ ਤਾਂ ਕਿ ਉਹ ਆਪਣੀ ਡਾਊਨ ਪੇਮੈਂਟ ਇਕੱਠੀ ਕਰ ਸਕਣ। ਜਿਹੜੇ 18 ਤੋਂ 24 ਸਾਲ ਦੇ ਹੋਮ ਬਾਇਰਸ ਹੈਗੇ ਆ ਉਹਨਾਂ ਦੇ ਵਿੱਚ ਇਹ ਜਿਹੜੀ ਤਾਦਾਦ ਹੈਗੀ 43% ਤੱਕ ਚਲੀ ਗਈ ਹੈ। 37% ਜਿਹੜੇ ਬਾਇਰ ਆ ਜਿਨ੍ਹਾਂ ਨੂੰ ਗਿਫਟ ਮਿਲੀ ਆ ਉਹ ਕਹਿੰਦੇ ਆ ਬਈ ਜੇ ਸਾਨੂੰ ਪੈਸੇ ਨਾ ਮਿਲਦੇ ਅਸੀਂ ਕਦੇ ਵੀ ਮਕਾਨ ਨਹੀਂ ਸੀ ਖਰੀਦ ਸਕਣਾ। ਸ਼ੁਕਰਗੁਜ਼ਾਰ ਨੇ ਜੀ ਉਹਨਾਂ ਦਾ ਜਿਨ੍ਹਾਂ ਇਹਨਾਂ ਨੂੰ ਸਪੋਰਟ ਕੀਤਾ। ਤੇ 35% ਜਿਹੜੇ ਬਾਇਰ ਹੈਗੇ ਆ ਉਹ ਕਹਿੰਦੇ ਆ ਕਿ ਉਹਨਾਂ ਨੂੰ ਹੋਮ ਬਾਇੰਗ ਦੌਰਾਨ ਜਿਹੜੀਆਂ ਕਿ ਅਣਚਾਹੀਆਂ ਜਾਂ ਸਡਨ ਐਕਸਪੈਂਸਿਸ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਕੀਤਾ। ਸੋ ਇਹ ਕਿਉਂ ਕੀਤਾ? ਕਿਉਂਕਿ ਕਿਸੇ ਨੇ ਉਹਨਾਂ ਨੂੰ ਸ਼ੁਰੂਆਤ ਦੇ ਵਿੱਚ ਪ੍ਰੋਪਰਲੀ ਗਾਈਡ ਨਹੀਂ ਕੀਤਾ ਭਾਈ ਇਹ ਖਰਚੇ ਆਉਣੇ ਆ। ਹੁਣ ਅਸੀਂ ਮਕਾਨ ਖਰੀਦਦੇ ਹਾਂ ਜਦੋਂ ਸਾਨੂੰ ਇਹ ਚੀਜ਼ ਦਾ ਕਈ ਵਾਰੀ ਧਿਆਨ ਹੀ ਨਹੀਂ ਰਹਿੰਦਾ ਕਿ ਅਸੀਂ ਲੈਂਡ ਟਰਾਂਸਫਰ ਟੈਕਸ ਵੀ ਪੇ ਕਰਨਾ, ਅਸੀਂ ਐਡਜਸਟਮੈਂਟਸ ਵੀ ਪੇ ਕਰਨੀਆਂ, ਜਿਵੇਂ ਪ੍ਰੋਪਰਟੀ ਟੈਕਸ ਦੀ ਐਡਜਸਟਮੈਂਟ ਹੋ ਗਈ,
ਕਿਸੇ ਨੂੰ ਮਤਲਬ ਇੱਦਾਂ ਹੁੰਦਾ ਕਿ ਕਿਸੇ ਨੇ ਸਾਰੇ ਸਾਲ ਦਾ ਟੈਕਸ ਪੇ ਕੀਤਾ, ਤੁਸੀਂ ਦੂਜੇ ਮਹੀਨੇ ਸਾਲ ਦੇ ਵਿੱਚ ਮਕਾਨ ਖਰੀਦਿਆ ਤੇ 10 ਮਹੀਨੇ ਦਾ ਜਿਹੜਾ ਤੁਹਾਨੂੰ ਟੈਕਸ ਐਡਜਸਟ ਕਰਨਾ ਪੈਣਾ, ਉਹ ਕਰਨਾ ਪੈਣਾ। ਸਿਕਿਉਰਿਟੀਆਂ ਹੁੰਦੀਆਂ, ਯੂਟਿਲਿਟੀ ਮੀਟਰਸ ਦੀਆਂ, ਉਹ ਪੇ ਕਰਨੀਆਂ ਪੈਣੀਆਂ। ਮੂਵਿੰਗ ਕਾਸਟ ਹੁੰਦੀ ਹੈ, ਉਹ ਫੈਕਟਰ ਕਰਨੀ ਪੈਣੀ ਹੈ। ਲਾਇਰਸ ਕਾਸਟ ਹੁੰਦੀ ਹੈ, ਉਹ ਫੈਕਟਰ ਕਰਨੀ ਪੈਣੀ ਹੈ। ਠੀਕ ਹੈ, ਤੁਹਾਡਾ ਜਿਹੜਾ ਤੁਸੀਂ ਜਾ ਕੇ ਆਪਣਾ ਸਮਾਨ ਖਰੀਦਣਾ, ਉਹਦੇ ਬਾਰੇ ਦੇਖਣਾ, ਪੁੰਜੇ ਤਾਂ ਨਹੀਂ ਨਾ ਸੋਨਾ। ਖੈਰ ਇਹ ਸੋ ਵੀ ਜਾ ਕੇ ਫਰਕ ਪੈਂਦਾ, ਮਕਾਨ ਤੇ ਲੈ ਲਿਆ ਨਾ ਜੀ ਆਪਾਂ ਵੱਡਾ। ਸੋ ਇਹ ਜਦੋਂ ਖਰਚੇ ਨਹੀਂ ਸੀ ਫੈਕਟਰ ਕਰਦੇ, ਅਸੀਂ ਟੋਟਲ ਕਾਸਟ ਪ੍ਰੋਜੈਕਟ ਨਹੀਂ ਕਰਦੇ ਕਿਸੇ ਹੋਮ ਬਾਇਰ ਵਾਸਤੇ, ਵੈਰੀ ਈਜ਼ੀ ਹੈ ਜੀ ਕਿ ਲੋਕੀ ਸ਼ਿਕਾਇਤਾਂ ਕਰਨਗੇ। ਸੋ 24% ਇਜ਼ ਏ ਵੈਰੀ ਵੈਰੀ ਬਿਗ ਨੰਬਰ। ਸੋ ਕੰਜ਼ਿਊਮਰ ਸੈਂਟੀਮੈਂਟ ਦੀ ਜੇ ਅਸੀਂ ਗੱਲ ਕਰੀਏ ਤੇ ਉਹ ਕਹਿੰਦੇ ਆ ਕਿ 70% ਜਿਹੜੇ ਕੰਜ਼ਿਊਮਰ ਹੈਗੇ ਆ, ਉਹ ਕਹਿੰਦੇ ਸਾਨੂੰ ਬੜੀ ਵਧੀਆ ਡੀਲ ਮਿਲੀ ਹੈ। 2022 ਦੇ ਵਿੱਚ ਸੀਗੇ 86%, ਹੁਣ ਹੈਗਾ 70%। 66% ਕਹਿੰਦੇ ਆ ਕਿ ਜਿਹੜਾ ਉਹਨਾਂ ਦਾ ਇਸ ਵਕਤ ਕਰਜ਼ਾ ਹੈਗਾ ਉਹਦੇ ਲਈ ਕੰਫਰਟੇਬਲ ਹੈ। ਪਿਛਲੇ ਵਾਰੀ 84% ਸੀਗੇ। 78% ਜਿਹੜੇ ਕਹਿੰਦੇ ਆ ਉਹ ਕਹਿੰਦੇ ਆ ਜੀ ਕਿ ਉਹ ਫਿਊਚਰ ਪੇਮੈਂਟ ਕਰ ਲੈਣਗੇ। ਪਿਛਲੇ ਸਾਲ 90% ਸੀਗੇ, ਸੋ ਪਰਸੈਂਟੇਜ ਘਟੀ ਆ। 81% ਜਿਹੜੇ ਹੋਮ ਓਨ ਹੈਗੇ ਆ ਬੰਦੇ, ਉਹ ਕਹਿੰਦੇ ਜੀ ਹੋਮ ਓਨਰਸ਼ਿਪ ਇਜ਼ ਡੈਫੀਨੇਟਲੀ ਅ ਲੌਂਗ ਟਰਮ ਇਨਵੈਸਟਮੈਂਟ ਪਲਾਨ। ਇਹ ਪਹਿਲਾਂ 91% ਸੀਗੀ, ਹੁਣ ਥੋੜ੍ਹੀ ਜਿਹੀ ਘਟੀ ਹੈ। ਰਾਈਜ਼ਿੰਗ ਇੰਟਰਸਟ ਰੇਟ ਕਰਕੇ ਸਰਵੇ ਨੇ ਇਹ ਡਿਟਰਮਿਨ ਕੀਤਾ ਕਿ ਜਿਹੜੇ 74% ਮੌਰਗੇਜ ਕੰਜ਼ਿਊਮਰ ਹੈਗੇ ਆ, ਉਹਨਾਂ ਨੂੰ ਇਹ ਉਮੀਦ ਆ ਕਿ ਜਿਹੜੇ ਰਾਈਜ਼ਿੰਗ ਕਾਸਟ ਹੈਗੀ ਹੈ ਇੰਟਰਸਟ ਦੀ, ਉਹਨਾਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰੂਗੀ। 46% ਇਹ ਕਹਿੰਦੇ ਆ ਕਿ ਇਹਨਾਂ ਨੂੰ ਆਪਣਾ ਹਾਊਸ ਹੋਲਡ ਬਜਟ ਜਿਹੜਾ ਐਡਜਸਟ ਕਰਨਾ ਪੈ ਰਿਹਾ ਵਧੇ ਰੇਟਾਂ ਕਰਕੇ। 24% ਇਹ ਕਹਿੰਦੇ ਆ ਕਿ ਉਹਨਾਂ ਨੂੰ ਕੁਝ ਕਰਜ਼ੇ ਪੇ ਕਰਨ 'ਚ ਬੜੀ ਦਿੱਕਤ ਆ ਰਹੀ ਹੈ, ਜਿਵੇਂ ਕ੍ਰੈਡਿਟ ਕਾਰਡ ਜਿਹਦੇ 'ਚ 14% ਲੋਕਾਂ ਨੇ ਕਿਹਾ ਕਿ ਸਾਨੂੰ ਤੰਗੀ ਆ ਰਹੀ ਹੈ। ਮੌਰਗੇਜ ਪੇਮੈਂਟ ਦੇ ਵਿੱਚ 10% ਨੂੰ ਤੰਗੀ ਆ ਰਹੀ ਹੈ। ਜਿਹੜੀ ਇਹ ਪਰਸੈਂਟੇਜ ਹੈਗੀ ਆ, ਇਹ ਸਾਰੀ ਜਿਹੜੇ ਤੰਗੀ ਆ ਰਹੀ 24% ਜਿਹੜੇ ਕਹਿੰਦੇ ਸਾਨੂੰ ਡਿਫੀਕਲਟੀ ਹੈ ਟੂ ਪੇ ਆਵਰ ਸਰਟਨ ਡੈਟ ਸੱਚ ਐਜ਼ ਕ੍ਰੈਡਿਟ ਕਾਰਡਸ ਵਗੈਰਾ। ਇਹ ਓਨਟਾਰੀਓ ਦੇ ਵਿੱਚ ਫਸਟ ਟਾਈਮ ਹੋਮ ਬਾਇਰ ਦੇ ਵਿੱਚ, ਤੇ ਜਿਹੜੇ ਬੰਦੇ 35 ਤੋਂ 44 ਸਾਲ ਦੇ ਵਿੱਚ ਆ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਇਹ ਸਰਵੇ ਦੀ ਰਿਪੋਰਟ ਹੈ ਜੀ, ਇੱਕ ਵਾਰੀ ਫੇਰ ਰਿਪੋਰਟ ਕਰ ਦੇਵਾਂ, ਤੁਹਾਨੂੰ ਦੱਸ ਦੇਵਾਂ ਸਾਰਾ ਕੁਝ ਕਿ 27% ਹੋਮ ਬਾਇਰ ਨੂੰ ਗਿਫਟ ਮਿਲੀ ਡਾਊਨ ਪੇਮੈਂਟ ਅਸਿਸਟੈਂਸ ਲਈ। ਜਿਹੜੇ 18 ਤੋਂ 24 ਸਾਲ ਦਾ ਤਬਕਾ ਹੈਗਾ ਹੋਮ ਬਾਇਰ ਦਾ, ਉਹਨਾਂ 'ਚ 43% ਸੀਗੀ। 37% ਦੇ ਬਾਇਰ ਹੈਗੇ ਆ, ਉਹਨਾਂ ਨੂੰ ਗਿਫਟ ਜਿਹਨਾਂ ਨੂੰ ਮਿਲੀ ਆ ਬੜੇ ਖੁਸ਼ ਨੇ, ਸ਼ੁਕਰੀਆ ਅਦਾ ਕਰਦੇ ਆ। ਜੇ ਤੁਸੀਂ ਗਿਫਟ ਦਿੱਤੀ ਹੈ, ਤੁਹਾਡਾ ਵੀ ਸ਼ੁਕਰੀਆ ਅਦਾ ਕਰਦੇ ਆ। 35% ਜਿਹੜੇ ਬਾਇਰ ਹੈਗੇ ਆ, ਉਹ ਪਰੇਸ਼ਾਨ ਹੋਏ ਆ ਕਿ ਜਿਹੜੀ ਅਨਐਕਸਪੈਕਟਿਡ ਕਾਸਟ ਉਹਨਾਂ ਨੂੰ ਟੱਕਰੀਆਂ, ਉਹਨਾਂ ਨੇ ਉਹਨਾਂ ਨੂੰ ਕਲੋਜ਼ਿੰਗ ਵੇਲੇ ਬਹੁਤ ਜ਼ਿਆਦਾ ਤਕਲੀਫ ਦਿੱਤੀ। ਠੀਕ ਹੈ ਜੀ। ਤੇ 74% ਲੋਕੀ ਜਿਹੜੇ ਹੈਗੇ ਆ, ਉਹਨਾਂ ਨੂੰ ਲੱਗਦਾ ਕਿ ਉਹਨਾਂ ਦਾ ਜਿਹੜਾ ਪੇਮੈਂਟ ਦੀ ਜਿਹੜੀ ਐਬਿਲਿਟੀ ਆ, ਉਹਨੂੰ ਇੰਪੈਕਟ ਹੋਊਗਾ ਵਧੇ ਰੇਟਾਂ ਕਰਕੇ। 46% ਕਹਿੰਦੇ ਆ ਕਿ ਉਹਨਾਂ ਨੂੰ ਆਪਣਾ ਬਜਟ ਐਡਜਸਟ ਕਰਨਾ ਪਿਆ ਟੂ ਕਵਰ ਅਪ ਫॉर ਦਾ ਹੋਮ ਥਿੰਗਸ। 24% ਨੂੰ ਡਿਫਿਕਲਟੀ ਆਈ। ਇਹ ਡਿਫਿਕਲਟੀ ਜਿਹੜੀ ਹੈਗੀ ਆ ਕ੍ਰੈਡਿਟ ਕਾਰਡ ਦੇ ਪੇਮੈਂਟਾਂ ਵਾਸਤੇ ਤੇ ਮੌਰਗੇਜ ਪੇਮੈਂਟਾਂ ਵਾਸਤੇ ਆਈ, ਜਿਹਦੇ 'ਚ ਕਿ ਵੱਡਾ ਜਿਹੜਾ ਸ਼ੇਅਰ ਹੈ ਓਨਟਾਰੀਓ ਦੇ ਵਿੱਚ ਹੈਗਾ ਜੀ, ਫਸਟ ਟਾਈਮ ਹੋਮ ਬਾਇਰ ਦੇ ਵਿੱਚ ਹੈਗਾ ਜੀ, ਤੇ ਜਿਹੜੇ 35 ਤੋਂ 44 ਸਾਲ ਦੀ ਉਮਰ ਦੇ ਵਿੱਚ ਹੈਗੇ ਆ। ਸੋ ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਲੱਗਾ? ਸਾਨੂੰ ਤੁਹਾਡੇ ਵਿਚਾਰਾਂ ਦੀ ਹਮੇਸ਼ਾ ਤਾਂਘ ਰਹਿੰਦੀ ਆ, ਰਹੂਗੀ। ਸਾਡੇ YouTube ਚੈਨਲ ਨੂੰ ਤੁਸੀਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਉਹਦਾ ਨਾਮ ਹੈਗਾ ਜੀ PC24RETV। ਅਸੀਂ ਮਾਫੀ ਮੰਗਦੇ ਹਾਂ ਕਿ ਪ੍ਰੋਗਰਾਮ ਦੀ ਬ੍ਰੌਡਕਾਸਟ ਦੌਰਾਨ ਸਾਨੂੰ ਕੁਝ ਅਨਐਕਸਪੈਕਟਿਡ ਇੰਸਟੈਂਸਿਸ ਹੋ ਜਾਂਦੇ ਆ, ਕਿਉਂਕਿ ਅਸੀਂ ਸਾਰਾ ਸਿਸਟਮ ਜਿਹੜਾ ਨਵਾਂ ਚੇਂਜ ਕੀਤਾ ਤੇ ਕਈ ਵਾਰੀ ਉਹ ਮਿਕਸਿੰਗ 'ਚ ਐਰਰ ਸਾਡੇ ਆ ਰਹੇ ਆ। ਅਸੀਂ ਜਲਦੀ ਹੀ ਉਹਨਾਂ ਨੂੰ ਠੀਕ ਕਰ ਲਵਾਂਗੇ। ਤੇ ਅਸੀਂ ਜਾਣ ਤੋਂ ਪਹਿਲਾਂ ਹਮੇਸ਼ਾ ਵਾਂਗ ਉਹਨਾਂ ਸਾਰੇ ਪਰਿਵਾਰਾਂ ਦੇ ਦੁੱਖ ਦੇ ਵਿੱਚ ਸ਼ਰੀਕ ਹਾਂ ਜੀ। ਅਸੀਂ ਆਪਣੇ ਕੰਡੋਲੈਂਸਿਸ ਭੇਜਦੇ ਹਾਂ, ਦਿਲੀ ਕੰਡੋਲੈਂਸਿਸ ਭੇਜਦੇ ਹਾਂ। ਸਾਨੂੰ ਅਫਸੋਸ ਆ ਜੇ ਤੁਹਾਡੇ ਪਰਿਵਾਰ ਦਾ ਕੋਈ ਜੀ ਤੁਹਾਨੂੰ ਸਦੀਵੀ ਵਿਛੋੜਾ ਦੇ ਗਿਆ। ਪਰਮਾਤਮਾ ਉਹਨੂੰ ਆਪਣੇ ਚਰਨੀ ਨਿਵਾਸ ਬਖਸ਼ੇ। ਤੁਹਾਨੂੰ ਇਸ ਜਿਹੜਾ ਅਚਾਨਕ ਅਚਨਚੇਤ ਤੁਹਾਡੇ 'ਤੇ ਇਹ ਬਿਜਲੀ ਗਿਰੀ ਆ, ਉਸ ਤੋਂ ਤੁਹਾਨੂੰ ਪਰਮਾਤਮਾ ਸੁਰੱਖਿਅਤ ਰੱਖੇ, ਤੁਹਾਨੂੰ ਮਨ ਦੀ ਸ਼ਾਂਤੀ ਪ੍ਰੋਵਾਈਡ ਕਰੇ। ਅਸੀਂ ਸੈਟਰਡੇ ਨੂੰ ਤੁਹਾਨੂੰ ਕੱਲ੍ਹ ਮਿਲਾਂਗੇ 8:30 ਤੋਂ 9:30 ਵਜੇ। ਸਾਡੇ ਨਾਲ ਸੈਟਰਡੇ ਨੂੰ ਜੁੜਦੇ ਹੁੰਦੇ ਜੀ ਕਮਲਜੀਤ ਬੋਲਾ, ਬੜੀਆਂ ਚੰਗੀਆਂ ਗੱਲਾਂ ਕਰਦੇ ਜੀ, ਇੰਸ਼ੋਰੈਂਸ ਐਡਵਾਈਜ਼ਰ ਨੇ।
ਉਹਨਾਂ ਦੇ ਨਾਲ ਅਸੀਂ ਸੁਣਾਂਗੇ ਕਿ ਇੰਸ਼ੋਰੈਂਸ ਕਿੱਦਾਂ ਦੇ ਨਾਲ ਜੀ ਥੋੜ੍ਹਾ ਬਹੁਤਾ ਉਹਨਾਂ ਦੇ ਨਾਲ ਥੋੜ੍ਹਾ ਸਾਡਾ ਫਨ ਵੀ ਹੋ ਜਾਂਦਾ। ਸੋ ਜੁੜੇ ਰਹੋ ਸਾਡੇ ਪ੍ਰੋਗਰਾਮ ਦੇ ਨਾਲ। ਸਾਡਾ ਪ੍ਰੋਗਰਾਮ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡਾ ਪ੍ਰੋਗਰਾਮ ਕਈ ਪਲੇਟਫਾਰਮ ਦੇ ਉੱਤੇ ਇਹ ਲਾਈਵ ਜਾਂਦਾ, ਜਿਹਦੇ 'ਚ ਕਿ ਟਿਕਟੋਕ, ਫੇਸਬੁੱਕ, ਯੂਟਿਊਬ, ਲਿੰਕਡਇਨ, ਟਵਿੱਟਰ, ਅਤੇ ਅਸੀਂ ਆਪਣੇ ਚੈਨਲ ਵਧਾਉਣ ਦੇ ਵਿੱਚ ਲੱਗੇ ਹੋਏ ਹਾਂ। IPTV 'ਤੇ ਅਸੀਂ ਨਹੀਂ ਜਾਣਾ ਚਾਹ ਰਹੇ ਫਿਲਹਾਲ। ਉਹਦੀ ਵਜ੍ਹਾ ਹੈ ਕਿ ਸਾਡੇ ਪ੍ਰੋਗਰਾਮ ਜੇ ਬਾਰ-ਬਾਰ ਰਿਪੀਟ ਹੋਣ ਤਾਂ ਸੈਂਸ ਨਹੀਂ ਬਣਾਉਂਦੇ, ਕਿਉਂਕਿ ਅੱਜ ਦਾ ਡੇਟਾ ਅੱਜ ਵਾਸਤੇ ਹੀ ਐਪਲੀਕੇਬਲ ਆ। ਅਸੀਂ ਇਹਨੂੰ ਸਟਰੀਮ ਦੁਆਰਾ ਕਰ ਸਕਦੇ ਹਾਂ, ਪਰ ਆਈ ਥਿੰਕ ਇਜ਼ ਨੋ ਨੀਡ। ਸਾਰੇ ਐਪੀਸੋਡ YouTube 'ਤੇ ਪਏ ਆ, ਟਿਕਟੋਕ 'ਤੇ ਪਏ ਆ, ਠੀਕ ਹੈ, ਫੇਸਬੁੱਕ 'ਤੇ ਪਏ ਆ। ਗੋ ਐਂਡ ਯੂ ਕੈਨ ਆਲਵੇਜ਼ ਵਾਚ ਦੈਮ ਐਨੀ ਟਾਈਮ, ਲਾਈਕ ਐਪੀਸੋਡਸ ਅਵੇਲੇਬਲ ਔਨ ਡਿਮਾਂਡ। ਕਈ ਗੱਲਾਂ ਅਸੀਂ ਜਨੈਰਿਕ ਕਰਦੇ ਹਾਂ, ਤੁਹਾਡੇ ਕੰਮ ਦੀਆਂ ਹੋਣਗੀਆਂ, ਜ਼ਰੂਰ ਦੇਖਿਓ। ਅੱਜ ਲਈ ਆਗਿਆ ਲੈਣੀ ਚਾਹਾਂਗੇ। ਸਤਿ ਸ਼੍ਰੀ ਅਕਾਲ, ਅਤੇ ਕੱਲ੍ਹ ਤੁਹਾਡੇ ਨਾਲ ਫਿਰ ਮੁਲਾਕਾਤ ਹੋਏਗੀ।